ਜਸ ਪੰਜਾਬੀ ਦੇਖਦੇ ਹੋ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ। ਉਮੀਦ ਹੈ ਕਿ ਤੁਹਾਡਾ ਸੋ ਫਾਰ ਵੀਕ ਵਧੀਆ ਜਾ ਰਿਹਾ ਹੈ। ਅੱਜ ਕੁਝ ਵੱਡੀ ਖਬਰਾਂ ਜਿਸ ਤਰ੍ਹਾਂ ਤੁਹਾਨੂੰ ਅਸੀਂ ਦੱਸਦੇ ਆ ਰਹੇ ਹਾਂ, ਵੱਡੀ ਅਪਡੇਟਸ politically speaking. Of course, Nikki Haley, former governor of South Carolina, former UN ambassador under President Trump, officially the presidential bid South Carolina, Charleston, de ek rally de vich shuru kar chuke han. It's really interesting about Nikki Haley because loki ye vekh rahe hai, at least this early on, ਇਸ ਦੌਰਾਨ ਇਸ ਸਟੇਜ ਦੇ ਵਿੱਚ ਕਿ ਕੀ ਨਿੱਕੀ ਹੇਲੀ ਰਿਪਬਲਿਕਨਸ ਨੂੰ ਕੁਝ ਇੱਕ ਇਹੋ ਜਿਹੀ ਚੀਜ਼ ਦੇ ਸਕਦੀ ਹੈ ਜੋ ਕਿੰਨੇ ਸਾਲਾਂ ਤੋਂ ਰਿਪਬਲਿਕਨਸ ਕੋਲ ਨਹੀਂ ਸੀਗੀ, an alternative to Donald Trump. So certainly ਜੋ ਆਰਗੂਮੈਂਟ, ਜੋ ਨੈਰੇਟਿਵ, ਜੋ ਐਂਗਲ ਲੈ ਕੇ ਨਿੱਕੀ ਹੇਲੀ ਆਪਦੀ ਕੈਂਪੇਨ ਰਚ ਰਹੇ ਹਨ, it is focused on the generational need for a change, a new generation of leaders, एक नवे तरह ਦਾ ਲੀਡਰ ਜੋ ਕਿ ਇੱਕ youth, ਇੱਕ energy ਲੈ ਕੇ ਆਏ, not the old stale policies. In fact, ਅਸੀਂ ਬਾਰ-ਬਾਰ ਇਹ ਚੀਜ਼ ਦੁਹਰਾ ਰਹੇ ਹਾਂ ਕਿ ਇੱਕ ਬਹੁਤ ਹੀ ਔਖਾ, ਤੁਸੀਂ ਕਹਿ ਲਓ difficult task ਨਿੱਕੀ ਹੇਲੀ ਅੱਗੇ ਹੈਗਾ. How does she walk the fine line between courting Republicans but not upsetting the Trump base? If she is to win, खास करके अगर असी federal election दी गाल करें, she will need Trump supporters as well as normal Republicans, as well as moderates and Democrats to vote for her. So किस तरह निकी हेली इस argument ਨੂੰ ਅੱਗੇ present ਕਰੀ ਹੈ? Take for example some of the words जो असी already सुन चुके हैं in some of her messaging, things like ਜੋ ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਅਟੈਕ ਪ੍ਰੈਜ਼ੀਡੈਂਟ ਬਾਈਡਨ ਉੱਤੇ ਹੋ ਰਿਹਾ ਹੈ ਜਾਂ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ 'ਤੇ ਹੋ ਰਿਹਾ ਹੈ, ਉਹਨਾਂ ਦੀ ਉਮਰ ਨੂੰ ਲੈ ਕੇ, ਉਹਨਾਂ ਦੀ ਸਟੇਲ ਪਾਲਿਸੀਜ਼ ਨੂੰ ਲੈ ਕੇ, ਇਹੋ ਜਿਹੀ ਚੀਜ਼ਾਂ ਨੂੰ ਜਦੋਂ ਨਿੱਕੀ ਹੇਲੀ ਅਟੈਕ ਕਰ ਰਹੀ ਹੈ, it's not just directed at President Biden, right? ਜਦੋਂ ਉਮਰ ਦਾ ਸਵਾਲ ਉੱਠਦਾ ਹੈ, yes, President Biden is older than former President Trump, but Trump ਵੀ 70 ਕੁਛ ਸਾਲਾਂ ਦੇ ਵਿੱਚ, in his 70s already ਉਹ ਪਹੁੰਚ ਚੁੱਕੇ ਹੈ, compared to Nikki Haley who's 51. So this is once again very early but very interesting stuff कि किस तरह she is now in uncharted waters and पूरी country ਦੀ ਨਜ਼ਰਾਂ ਇਸ ਕੈਂਪੇਨ ਉੱਤੇ ਹੋਣੀਆਂ that how does Nikki Haley achieve this difficult task? Of course, this is ongoing. So ਇਸ ਸਟੋਰੀ ਉੱਤੇ ਜਿਸ ਤਰ੍ਹਾਂ ਹੋਰ ਡਿਵੈਲਪਮੈਂਟਸ ਜਾਂ 2024 ਦੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਨੂੰ ਲੈ ਕੇ ਜਿਸ ਤਰ੍ਹਾਂ ਹੋਰ ਮੈਦਾਨ ਦੇ ਵਿੱਚ ਕੈਂਡੀਡੇਟਸ ਆਉਂਦੇ, ਉਹਨਾਂ ਦੀ ਖਬਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ. ਬਟ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਬਹੁਤ ਹੀ ਸੀਰੀਅਸ ਐਂਡ ਪੋਟੈਂਸ਼ੀਅਲੀ ਅੰਡਰ ਰਿਪੋਰਟਡ ਸਟੋਰੀ ਲੈ ਕੇ ਅੱਜ ਅਸੀਂ ਹਾਜ਼ਰ ਹੋਏ ਹਾਂ. ਖਾਸ ਕਰਕੇ ਸਾਡੇ ਦਰਸ਼ਕ ਜੋ ਕਿ ਮਿਡਵੈਸਟ, ਓਹਾਈਓ, ਪੈਨਸਿਲਵੇਨੀਆ ਇਸ ਏਰੀਆ ਦੇ ਵਿੱਚ ਰਹਿੰਦੇ, ਇਹ ਬਹੁਤ ਹੀ ਇੰਪੋਰਟੈਂਟ ਖਬਰ ਤੁਹਾਡੇ ਲਈ ਵੀ ਲਾਗੂ ਹੁੰਦੀ ਹੈ. ਸ਼ਾਇਦ ਤੁਸੀਂ ਇਸ ਸਟੋਰੀ ਨੂੰ ਫੋਲੋ ਕਰ ਰਹੇ ਹੋ. ਕੁਝ ਹਫ਼ਤੇ ਪਹਿਲੇ, early February 3rd to be exact, ਓਹਾਈਓ ਪੈਨਸਿਲਵੇਨੀਆ ਬਾਰਡਰ ਦੇ ਲਾਗੇ ਇੱਕ ਛੋਟਾ ਜਿਹਾ ਸ਼ਹਿਰ ਹੈਗਾ called East Palestine. ਇਸ ਸ਼ਹਿਰ ਦੇ ਥਰੂ ਇੱਕ ਟ੍ਰੇਨ ਲਾਈਨ ਲੰਘਦੀ ਹੈ. ਇਸ ਟ੍ਰੇਨ ਲਾਈਨ, it's a freight train line, nothing special. ਬਿਲਕੁਲ ਇਸ ਛੋਟੇ ਜਿਹੇ ਸ਼ਹਿਰ ਦੇ ਥਰੂ ਲੋਕਾਂ ਦੇ ਜਿੱਥੇ ਰੈਜ਼ੀਡੈਂਸ਼ੀਅਲ ਏਰੀਆਜ਼ ਹੈਗੇ, ਮਕਾਨ ਹੈਗੇ, ਉਹਨਾਂ ਦੇ ਲਾਗੇ, ਉਹਨਾਂ ਦੇ ਆਲੇ ਦੁਆਲੇ ਲੰਘਦੀ ਹੈ ਟ੍ਰੇਨ. On February 3rd, Norfolk Southern, ਜੋ ਕਿ ਇੱਕ ਟ੍ਰੇਨ ਲਾਈਨ ਹੈਗੀ, ਉਹਨਾਂ ਦੀ ਇੱਕ ਟ੍ਰੇਨ ਇਸ ਰਾਊਟ ਤੋਂ ਜਾ ਰਹੀ ਸੀ ਐਂਡ ਈਸਟ ਪੈਲੇਸਟਾਈਨ ਦੇ ਵਿੱਚ ਇਹ ਡਿਰੇਲ ਹੋਈ. Now this is not just some ordinary freight train ਜਿਹਦੇ ਵਿੱਚ ਸ਼ਾਇਦ ਕਾਰ ਪਾਰਟਸ ਜਾਂ Amazon goods ਜਾਂ ਇਹੋ ਜਿਹੀ ਚੀਜ਼ਾਂ ਸੀਗੀਆਂ. ਇਸ ਟ੍ਰੇਨ ਦੇ ਵਿੱਚ toxic chemicals ਸੀਗੇ ਐਂਡ ਜਦੋਂ ਇਹ ਟ੍ਰੇਨ ਡੀਰੇਲ ਹੋਈ, ਉਹ ਕੈਮੀਕਲਸ
ਇਨਵਾਇਰਨਮੈਂਟ ਦੇ ਵਿੱਚ ਰਿਲੀਜ਼ ਹੋਏ, ਹਵਾ ਦੇ ਵਿੱਚ, ਗਰਾਊਂਡ ਦੇ ਵਿੱਚ, ਸੋਇਲ ਦੇ ਵਿੱਚ, ਪਾਣੀ ਦੇ ਵਿੱਚ ਰਿਲੀਜ਼ ਹੋਏ। ਇਨ ਫੈਕਟ when the train first derailed, ਇੰਨਾ ਖਤਰਾ ਸੀਗਾ ਇਨ ਕੈਮੀਕਲਸ ਦਾ ਇੱਕ ਐਕਸਪਲੋਜਨ ਦੇ ਵਿੱਚ ਕਨਵਰਟ ਕਰਨ ਦਾ that not only ਇਵੈਕੂਏਸ਼ਨਸ ਕੀਤੀਆਂ ਗਈਆਂ ਆਲੇ ਦੁਆਲੇ ਰੈਜ਼ੀਡੈਂਟਸ ਦੀ, ਲਗਭਗ 2000 ਲੋਕਾਂ ਦੀ ਇਨੀਸ਼ੀਅਲੀ ਇਵੈਕੂਏਸ਼ਨ ਕੀਤੀ ਗਈ ਸੀ। ਉਸ ਤੋਂ ਬਾਅਦ ਇੱਕ ਕੰਟਰੋਲਡ ਕੈਮੀਕਲ ਬਰਨ ਕੀਤਾ ਗਿਆ ਤਾਂ ਕਿ ਐਕਸਪਲੋਜਨ ਆਪਣੇ ਆਪ ਨਾ ਹੋਏ। ਇੱਕ ਕੰਟਰੋਲਡ ਬਰਨ ਰਾਹੀਂ ਉਨ ਕੈਮੀਕਲਸ ਨੂੰ ਜਲਾਇਆ ਗਿਆ ਐਸੈਂਸ਼ਲੀ, ਤਾਂ ਕਿ ਉਹ ਲਿਕੁਇਡ ਜਾਂ ਹਵਾ ਫਾਰਮ ਦੇ ਵਿੱਚ ਇਨਵਾਇਰਨਮੈਂਟ ਦੇ ਵਿੱਚ ਨਾ ਲੀਕ ਹੋਣ। Weeks later, this train company and local officials are under fire because ਲੋਕੀ ਕਹਿ ਰਹੇ ਹੈ ਕਿ ਜੋ toxic harmful effects ਹੈਗੇ ਇਸ train derailment ਦੇ, ਉਹਨਾਂ ਉੱਤੇ ਪਰਦਾ ਪਾਇਆ ਜਾ ਰਿਹਾ ਹੈ। So what do we know? What do we know about this train derailment? ਇਹਦੇ ਟ੍ਰੇਨ ਦੇ ਵਿੱਚ ਕਿਸ ਤਰ੍ਹਾਂ ਦੇ ਟੌਕਸਿਕ ਕੈਮੀਕਲ ਸੀਗੇ, ਲੋਕਾਂ ਉੱਤੇ ਜੋ ਆਲੇ ਦੁਆਲੇ ਦੇ ਰੈਜ਼ੀਡੈਂਟਸ ਹਨ ਉਹਨਾਂ ਉੱਤੇ ਕੀ ਇੰਪੈਕਟ ਹੋ ਰਿਹਾ, ਇਨ ਸਾਰੀ ਚੀਜ਼ਾਂ ਬਾਰੇ ਹੁਣ ਥੋੜੀ ਜਿਹੀ ਖਬਰਾਂ ਹੋਰ ਅੱਗੇ ਆ ਰਹੀਆਂ। ਇਨ ਫੈਕਟ some really disturbing stuff, ਜੋ ਸਭ ਤੋਂ ਨੋਟੇਬਲ ਕੈਮੀਕਲ ਜਿਹਦਾ ਨਾਂ ਬਾਰ-ਬਾਰ ਲਿੱਤਾ ਜਾ ਰਿਹਾ, vinyl chloride, highly toxic chemical। ਇਹ ਕੈਮੀਕਲ ਹਵਾ ਦੇ ਵਿੱਚ ਵੀ, ਪਾਣੀ ਦੇ ਵਿੱਚ ਵੀ, ਸੋਇਲ ਦੇ ਵਿੱਚ ਵੀ ਪਾਇਆ ਜਾ ਰਿਹਾ। ਈਵਨ though the EPA, the Environmental Protection Agency, ਨੇ ਕਿਹਾ ਹੈ ਕਿ ਰੈਜ਼ੀਡੈਂਟਸ ਹੁਣ ਵਾਪਸ ਆ ਸਕਦੇ ਹੈ, ਉਹ 에ਅਰ ਟੈਸਟ ਕਰ ਰਹੇ ਹੈ, ਪਾਣੀ ਦੇ ਟੈਸਟ ਕਰ ਰਹੇ ਹੈ, ਉਹਨਾਂ ਨੂੰ ਇਹ ਕੈਮੀਕਲਸ ਛੋਟੀ ਗਿਣਤੀ ਦੇ ਵਿੱਚ ਮਿਲ ਰਹੇ। ਲੋਕਲ ਰੈਜ਼ੀਡੈਂਟਸ ਸੇ that that's not the case। ਜੋ ਇਸ ਏਰੀਆ ਦੇ ਵਿੱਚ ਰਹਿਣ ਵਾਲੇ ਪਰਿਵਾਰ ਹਨ ਉਹ ਕਹਿ ਰਹੇ ਕਿ ਹਲੇ ਵੀ ਉਹਨਾਂ ਨੂੰ ਇੱਕ ਤਾਂ ਪਰਸਨਲ ਹੈਲਥ ਫੀਲਿੰਗ, ਪਰਸਨਲ ਸਿੰਪਟਮਸ ਉਹਨਾਂ ਦੀ ਹੈਲਥ ਦੇ ਵਿੱਚ ਉਹ ਨੋਟਿਸ ਕਰੇ। ਬਟ ਪਰਹੈਪਸ ਦ ਮੋਸਟ ਸਿਗਨੀਫਿਕੈਂਟ ਐਗਜ਼ਾਮਪਲ that something is still wrong, ਲੋਕਾਂ ਦੇ ਜਾਨਵਰ, ਉਹਨਾਂ ਦੇ ਚਿਕਨਸ, ਸਮਾਲ ਐਨੀਮਲਸ, ਇਹ ਉਹਨਾਂ ਨੂੰ ਮਰੇ ਹੋਏ ਮਿਲ ਰਹੇ ਹੈ। ਇਨ ਫੈਕਟ dead fish have been turning up in the river in this town। ਲੋਕੀ ਇਹ ਕਹਿ ਰਹੇ ਕਿ ਇਨਵਾਇਰਨਮੈਂਟ ਦੇ ਵਿੱਚ ਇਨ ਕੈਮੀਕਲਸ ਕਰਕੇ ਬਹੁਤ ਹੀ ਟੌਕਸਿਕ ਪੋਲੂਟੈਂਟਸ ਰਿਲੀਜ਼ ਹੋਏ ਹਨ ਐਂਡ ਉਹਦੇ ਕਰਕੇ ਹੈਲਥ ਇੰਪੈਕਟਸ ਲੋਕਾਂ ਨੂੰ ਵੀ ਮਹਿਸੂਸ ਹੋਣਗੇ। ਡਰਿੰਕਿੰਗ ਵਾਟਰ ਤੱਕ ਅਫੈਕਟ ਹੋਇਆ। ਇਨ ਫੈਕਟ ਲੋਕਲ ਅਥਾਰਟੀਜ਼ ਹਾਲੇ ਵੀ ਇਹ ਕਹਿ ਰਹੀ ਹਨ ਕਿ ਰੈਜ਼ੀਡੈਂਟਸ ਬੋਟਲਡ ਵਾਟਰ ਕੰਜ਼ਿਊਮ ਕਰਨ, ਨਾ ਕਿ ਟੈਪ ਤੋਂ ਪਾਣੀ ਲੈਣ। ਸੋ what happened? I mean, ਇੰਨਾ ਵੱਡਾ toxic spill, ਕੁਝ local experts, I mean, one former fire chief from the area said that this is a nuclear winter, ਕਿ ਇਸ toxic spill ਦਾ impact ਇੰਨਾ ਭਿਆਨਕ ਹੋਇਆ ਕਿ ਸਾਨੂੰ ਅੱਜ ਜਾਂ ਕੱਲ ਨਹੀਂ ਇਹਦਾ long term disaster ਪਤਾ ਲੱਗਣਾ, but ਆਉਣ ਵਾਲੇ ਮਹੀਨਿਆਂ ਤੇ ਸਾਲਾਂ ਦੇ ਵਿੱਚ ਪਤਾ ਲੱਗੂਗਾ ਕਿ ਕਿੰਨੇ ਵੱਡੇ level ਤੇ ਇਹ disaster ਹੋਇਆ ਹੈ। And Norfolk Southern, the train line, ਉਹਨਾਂ ਦੇ defense ਦੇ ਵਿੱਚ they are saying that it's not so bad, it's controlled, and ਹਵਾ ਦੇ ਵਿੱਚ, environment ਦੇ ਵਿੱਚ ਇਹੋ ਜਿਹਾ ਕੋਈ ਖਤਰਾ ਨਹੀਂ ਹੈਗਾ। ਲੋਕੀ ਜਾ ਕੇ ਵਾਪਸ move in ਹੋ ਸਕਦੇ, they don't have to evacuate, they don't have to stay away from their homes। in fact ਇਸ ਕੰਪਨੀ ਨੂੰ, ਇਸ train line ਨੂੰ ਕਾਫੀ criticism ਮਿਲ ਰਹੀ ਹੈ because initially ਜਦੋਂ ਇਹ disaster, ਇਹ derailment ਹੋਈ ਸੀ, ਜੋ ਲੋਕੀ evacuate ਕੀਤੇ ਗਏ ਸੀ ਉਹਨਾਂ ਨੂੰ Norfolk Southern ਨੇ $25,000 ਦਿੱਤੇ ਸੀ। ਐਂਡ ਮੈਂ ਇੱਥੇ ਪੌਜ਼ ਇਸ ਕਰਕੇ ਕਰ ਰਹੀ ਹਾਂ, 25,000 ਪਰ ਰੈਜ਼ੀਡੈਂਟ ਜਾਂ ਪਰ ਫੈਮਲੀ ਨਹੀਂ ਅਲਾਟ ਕੀਤਾ ਗਿਆ ਸੀ। $25,000 ਉਨ ਸਾਰੇ ਹਜ਼ਾਰਾਂ residents ਲਈ ਅਲਾਟ ਕੀਤੇ ਗਏ ਸੀ। It comes out to something like $5 per person। and ਜੋ ਲੋਕੀ ਬੇਘਰ ਕਿੰਨੇ ਹਫ਼ਤਿਆਂ ਤੋਂ ਹੋਏ ਹਨ ਉਹਨਾਂ ਨੂੰ ਤੁਸੀਂ ਜਾ ਕੇ ਪੁੱਛੋ ਕਿ $5 ਉਹਨਾਂ ਨੂੰ ਕਿੰਨਾ ਕੁ ਹੈਲਪ ਕਰਦਾ ਹੈ। ਬਟ ਇਨ ਐਨੀ ਕੇਸ ਅੱਜ ਅਸੀਂ ਇਸ ਟੌਕਸਿਕ ਕੈਮੀਕਲ ਟ੍ਰੇਨ ਡਿਰੇਲਮੈਂਟ ਨੂੰ ਲੈ ਕੇ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ। ਵੀ ਕੈਨ ਟਾਕ ਅਬਾਊਟ ਫੇਲੀਅਰਸ ਕਿੱਥੇ ਹੋਏ, ਕਿੱਥੇ ਰੈਗੂਲੇਟਰਸ ਅਤੇ ਗਵਰਨਮੈਂਟ ਅਫੀਸ਼ੀਅਲਸ ਪਿੱਛੇ ਹਟੇ ਆਪਣੀ ਰਿਸਪੌਂਸਿਬਿਲਿਟੀ ਤੋਂ, ਐਂਡ ਕਿੱਥੇ ਹਲੇ ਵੀ ਰੈਜ਼ੀਡੈਂਟਸ ਇਹ ਚੀਜ਼ ਬਾਰੇ ਫਿਕਰ ਕਰ ਰਹੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਉੱਤੇ, ਉਹਨਾਂ ਦੇ ਬੱਚਿਆਂ ਉੱਤੇ ਕਿਸ ਤਰ੍ਹਾਂ ਦੀ ਹੈਲਥ ਇੰਪਲੀਕੇਸ਼ਨਸ ਹੋਣਗੀਆਂ ਇਸ ਟੌਕਸਿਕ ਸਪਿਲ ਤੋਂ। ਸਾਡੇ ਨਾਲ ਗੈਸਟ ਵੀ ਜੁੜੇ ਹਨ, ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ, ਕਨਵਰਸੇਸ਼ਨ ਜਾਰੀ ਰਹੇਗੀ। ਬ੍ਰੇਕ ਤੋਂ ਬਾਅਦ
ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਤੁਹਾਨੂੰ ਦੱਸ ਰਹੀ ਸੀ, ਓਹਾਇਓ ਦੇ ਵਿੱਚ ਓਹਾਇਓ ਪੈਨਸਿਲਵੇਨੀਆ ਬਾਰਡਰ ਦੇ ਲਾਗੇ a little north of Pittsburgh, Pennsylvania, ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਈਸਟ ਪੈਲਸਟੀਨ ਇੱਕ ਰੀਸੈਂਟ ਟ੍ਰੇਨ ਡਿਰੇਲਮੈਂਟ ਕਰਕੇ ਅੱਜ ਦੀ ਡੇਟ ਦੇ ਵਿੱਚ ਕੁਝ ਐਕਸਪਰਟਸ ਕਹਿ ਰਹੇ ਹੈ that ਇੱਕ ਟੌਕਸਿਕ ਕੈਮੀਕਲ ਸਪਿਲ ਇੰਨਾ ਮਾੜਾ ਉੱਥੇ ਪਾਇਆ ਗਿਆ ਹੈ that it is like a nuclear winter। ਇਹਦਾ ਕੀ ਲੌਂਗ ਟਰਮ ਇੰਪੈਕਟ ਹੋਏਗਾ ਰੈਜ਼ੀਡੈਂਟਸ ਉੱਤੇ, ਵਾਈਲਡ ਲਾਈਫ ਉੱਤੇ, ਇਨਵਾਇਰਨਮੈਂਟ ਉੱਤੇ, ਉਨ ਚੀਜ਼ਾਂ ਨੂੰ ਸਮਝਣ ਤੋਂ ਪਹਿਲੇ ਸਭ ਤੋਂ ਪਹਿਲੇ ਸਾਨੂੰ ਇਹ ਜਾਣਕਾਰੀ ਪਾਣੀ ਪੈਣੀ ਕਿ ਇਹ ਕੈਮੀਕਲਸ ਸੀਗੇ ਕੀ ਐਂਡ ਜਿਸ ਤਰ੍ਹਾਂ ਇਹਨਾਂ ਨੂੰ ਇੱਕ ਕੰਟਰੋਲਡ ਬਰਨ ਰਾਹੀਂ ਡਿਜ਼ੋਲਵ ਕੀਤਾ ਗਿਆ ਉਹਦੇ ਨਾਲ ਕੀ ਐਡੀਸ਼ਨਲ ਕੰਪਲਿਕੇਸ਼ਨਸ ਇਸ ਕਲੀਨਅਪ ਐਫਰਟ ਦੇ ਵਿੱਚ ਪਾਈ ਜਾਣਗੀਆਂ। ਇਨ ਚੀਜ਼ਾਂ ਨੂੰ ਸਮਝਣ ਲਈ ਸਾਡੇ ਨਾਲ ਜੁੜੇ ਹਨ ਐਕਸਪਰਟ ਐਂਡ ਸਾਡੇ ਲੌਂਗ ਟਾਈਮ ਕੰਟਰੀਬਿਊਟਰ ਡਾਕਟਰ ਰਸ਼ਪਾਲ ਸਿੰਘ ਬਾਜਵਾ ਜੀ। ਸਭ ਤੋਂ ਪਹਿਲੇ ਡਾਕਟਰ ਬਾਜਵਾ ਜੀ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਅਸ਼ਮੀਤਾ ਜੀ, ਤੁਹਾਨੂੰ ਵੀ ਔਰ ਤੁਹਾਡੇ ਸਭ ਵੇਖਣ ਵਾਲੇ ਵੀਰਸ ਨੂੰ ਸਤਿ ਸ਼੍ਰੀ ਅਕਾਲ। So good to have you once again, Dr. ਬਾਜਵਾ ਜੀ। ਤੁਸੀਂ ਸਾਡੇ ਨਾਲ ਕਿੰਨੇ ਸਮੇਂ ਤੋਂ ਜੁੜੇ ਹੋਏ ਹੋ, ਕੰਟਰੀਬਿਊਟਰ ਦੇ ਤੌਰ ਤੇ, ਕਾਲਰ ਦੇ ਤੌਰ ਤੇ, ਵਿਊਅਰ ਦੇ ਤੌਰ ਤੇ, ਬਟ ਮੋਸਟ ਇੰਪੋਰਟੈਂਟਲੀ ਅੱਜ ਅਸੀਂ ਤੁਹਾਡੀ ਜੋ ਸਾਇੰਟੀਫਿਕ ਬੈਕਗਰਾਊਂਡ ਹੈਗੀ, ਜੋ ਤੁਹਾਡੀ ਖਾਸ ਕਰਕੇ ਇਸ ਏਰੀਆ ਦੇ ਵਿੱਚ ਇਨਵਾਇਰਮੈਂਟਲ ਐਕਸਪਰਟੀਜ਼ ਹੈਗੀ, ਉਹਦੇ ਕਰਕੇ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਲੈ ਕੇ ਆਏ। ਆਮ ਸੋ ਗਲੈਡ ਯੂ ਕੈਨ ਜੁਆਇਨ ਅਸ ਟੁਡੇ। ਡਾਕਟਰ ਸਾਹਿਬ, ਇਸ ਸਟੋਰੀ ਨੂੰ ਜ਼ਿਆਦਾ press attention, media attention nahi mil rahi, but this is arguably modern day one of the worst toxic disasters in US soil। sab to pehle assi start karte hain is site de naal, right? Dr. Sahab, ye jo site hai, this small town East Palestine, it's on the border of Pennsylvania, Ohio, ਇੱਥੇ ਇਹੋ ਜਿਹਾ ਸਪਿਲ ਜਿੱਥੇ ਟ੍ਰੇਨ ਲਾਈਨ ਲੋਕਾਂ ਦੇ ਬਿਲਕੁਲ ਘਰਾਂ ਦੇ ਵਿੱਚ ਲੰਘਦੀ ਹੈ। Tell us about the site, what that means for these people. ਹਾਂਜੀ ਅਸ਼ਮੀਤਾ ਜੀ, ਇੱਕ ਛੋਟਾ ਜਿਹਾ ਵਿਲੇਜ ਟਾਊਨ ਕਹਿ ਲਓ ਜਿਹਦੀ ਕੋਈ 5,000 ਆਬਾਦੀ ਸੀ, ਪਰ ਜਿੱਥੇ ਉਹ ਐਕਸੀਡੈਂਟ ਹੋਇਆ ਉਹਦੇ ਦੋਨੇ ਪਾਸੇ ਆਪਣੀ ਰੈਜ਼ੀਡੈਂਸ਼ੀਅਲ ਲੋਕਾਂ ਦੇ ਬਿਜ਼ਨਸ ਜਾਂ ਘਰ ਸੀਗੇ। ਹੁਣ ਦੇਖਣਾ ਇਹ ਹੈ ਵੀ ਜਿਹੜੀ ਇਹ ਗੱਡੀ ਜਿਹੜੀ ਚੱਲੀ ਸੀ ਇਹਦੀ ਨੋਇਜ਼ ਤੋਂ ਚੱਲੀ ਸੀ ਔਰ ਇਹਨੇ ਹਾਈਵੇ 'ਚ ਜਾਣਾ ਸੀ, ਔਰ ਇਹਦੇ ਕੋਈ ਮੋਰ ਦੈਨ 50 ਇਹਦੀਆਂ ਕਾਰ ਸੀਗੀਆਂ। ਔਰ ਜਿਹੜੀ ਇਹ ਈਚ ਰੇਲਵੇ ਕਾਰ ਹੁੰਦੀ ਹੈ, ਖਾਸ ਕਰਕੇ ਜਿਨ੍ਹਾਂ ਦੇ ਵਿੱਚ ਪੈਟਰੋਲੀਅਮ, ਕਰੂਡ ਆਇਲ, ਗੈਸਿਸ, ਲਿਕੁਇਡ, ਕੈਮੀਕਲ, ਇਹਨਾਂ ਇੱਕ ਕੰਟੇਨਰ ਦੀ ਜਿਹੜੀ ਕਪੈਸਿਟੀ ਹੁੰਦੀ ਹੈ ਇਹ 2,86,000 ਪਾਊਂਡ ਇੱਕ ਕਾਰ ਜਿਹੜੀ ਹੈ ਉਹ ਕੰਟੇਨ ਕਰ ਸਕਦੀ ਹੈ। ਸੋ ਹੁਣ ਜਿਹੜੀਆਂ 10 ਕਾਰਾਂ ਸੀ ਇਹਦੇ 'ਚ, ਉਹਦੇ 'ਚ ਕੈਮੀਕਲ ਸੀ, ਔਰ ਉਹਨਾਂ ਜੋ 5 ਸੀ ਜਿਹੜੀਆਂ ਉਹ ਡੀਰੇਲ ਹੋ ਗਈ। ਜਿਹੜਾ ਕੈਮੀਕਲ ਸੀ ਇਹਦੇ 'ਚ ਦੈਟ ਇਜ਼ ਏ ਵਿਨਾਇਲ ਕਲੋਰਾਈਡ। ਇਹ ਮੋਸਟਲੀ ਬਹੁਤ ਕਾਮਨ ਇੰਡਸਟਰੀ ਹੈ ਜਿਹੜੀ ਆਪਣੀ ਪਲਾਸਟਿਕਸ ਉਹਦੇ 'ਚ ਇਹ ਯੂਜ਼ ਹੁੰਦਾ। ਪਰ ਜਿਹੜੀਆਂ ਬਾਕੀ ਸੀ ਇਹਦੇ 'ਚ ਕਾਰਾਂ, ਉਹਨਾਂ ਦੇ ਵਿੱਚ ਵੀ ਸਾਰੇ ਆਰਗੈਨਿਕ ਹਾਈਡਰੋਕਾਰਬਨ ਕੰਪਾਊਂਡ ਸੀਗੇ, ਜਿਹਦੇ ਵਿੱਚ ਈਥਰ, ਇਥਲੀਨ, ਗਲਾਈਕੋਲ, ਇਹ ਸਾਰੇ ਆਪਣੇ ਇੰਡਸਟਰੀਅਲ ਕੈਮੀਕਲ। ਔਰ ਦੱਸਿਆ ਜਾਂਦਾ ਵੀ ਕਿਸੇ ਇੱਕ ਕਾਰ ਦੀ ਐਕਸਲ ਦੇ ਵਿੱਚ ਥੋੜਾ ਸੀ ਡਿਫੈਕਟ, ਔਰ ਉਹਨੇ ਐਕਸੀਡੈਂਟ ਜਿਹੜਾ ਇਹ ਕਾਜ਼ ਕਰ ਲਿਆ। ਹੁਣ ਇਹਦਾ ਜਿਹੜਾ ਖਤਰਾ ਸੀਗਾ ਉਹਦਾ 2-3 ਤਰ੍ਹਾਂ ਸੀ। ਇੱਕ ਤਾਂ ਜਦੋਂ ਗੱਡੀ ਟਿਲਟ ਹੋ ਗਈ, ਜਿਹੜੇ ਉਹ ਡੱਬੇ ਸੀਗੇ ਉਹ ਅਨਸਟੇਬਲ ਹੋ ਗਏ, ਉਹਨਾਂ ਦਾ ਇਹ ਖਦਸ਼ਾ ਸੀ ਕਿਸੇ ਟਾਈਮ, ਕਿਉਂਕਿ ਜਦੋਂ ਉਹ ਹਿੱਲ ਗਏ ਸਾਰੇ, ਫਿਰ ਦੇ ਆਰ contained these chemicals under specific pressure ਤੇ thermal regulation। ਸੋ ਉਹਦਾ ਇੱਕ ਬੜਾ ਖਤਰਾ ਸੀ ਵੀ ਅਗਰ ਇਹ ਐਕਸਪਲੋਡ ਹੋ ਗਿਆ ਤੇ ਅੱਗ ਲੱਗ ਜਾਏਗੀ। ਔਰ ਅੱਗ ਲੱਗਣ ਨਾਲ ਜਿਹੜੀ ਵਾਇਨਲ ਕਲੋਰਾਈਡ ਹੈ, ਚੋਂ ਇੱਕ ਬੜਾ ਡੇਂਜਰਸ ਪ੍ਰੋਡਕਟ ਨਿਕਲਦਾ ਕਾਲਡ ਫਾਸਜੀਨ ਗੈਸ। ਜਿਹੜੀ ਫਾਸਜੀਨ ਗੈਸ ਹੈ ਇਹ ਐਕਚੁਅਲੀ ਇੰਨਾ ਟਾਕਸਿਕ ਹੈ ਕਿ ਇਟ ਯੂਜ਼ ਟੂ ਬੀ ਏ ਵਾਰ ਵੈਪਨ ਇਨ World War I ਐਂਡ World War II। ਇਹਦੇ ਜਿਹੜੇ ਇਫੈਕਟ ਹੈ ਉਹ ਬਹੁਤ ਸੀਰੀਅਸ ਹੈ। ਅਗਰ ਤਾਂ ਉਹ ਕਿਤੇ ਕਲੋਜ਼ਡ ਸਰਕਟ 'ਚ ਹੋ ਜਾਵੇ ਤੇ ਇਟ ਕੈਨ ਕਾਜ਼ ਡੈਥ ਵੈਰੀ ਵੈਰੀ ਸੂਨ। ਇਟ ਕਾਜ਼ severe or extreme respiratory distress, pulmonary edema and pulmonary emphysema। ਬੰਦੇ ਚੋਕ ਹੋ ਜਾਂਦੇ। ਔਰ ਇਹੀ ਜਿਹੜਾ ਕੰਪਾਊਂਡ ਸੀਗਾ, ਜਿਹੜੀ
ਭੋਪਾਲ ਦੇ ਵਿੱਚ 1984 2-3 ਦਸੰਬਰ ਦੀ ਰਾਤ 'ਚ ਇੱਕ ਬੜਾ ਜਿਹੜੀ ਉੱਥੇ ਉਹਨਾਂ ਦੀ ਯੂਨੀਅਨ ਕਾਰਬਾਈਡ ਦੀ ਇੰਡਸਟਰੀ ਸੀ ਉਹਦੇ ਵਿੱਚ ਮਿਸਾਈਲ ਆਈਸੋਸਾਇਨੇਟ ਇੱਕ ਕੰਟੇਨਰ 'ਚ ਕੰਟਰੋਲ ਕੀਤਾ ਸੀ ਔਰ ਉਹ ਜਿਹੜਾ ਕੰਟੇਨਰ ਸੀ ਉਹਦੇ ਵਿੱਚ ਪਾਣੀ ਲੀਕ ਹੋ ਗਿਆ। ਜਦੋਂ ਪਾਣੀ ਲੀਕ ਹੋ ਗਿਆ ਉਹਨੇ, ਕਿਉਂਕਿ ਪਾਣੀ ਇਜ਼ ਹੈਵੀ, ਉਹ ਥੱਲੇ ਜਾਣ ਨਾਲ ਜਿਹੜੀ ਉੱਤੇ ਗੈਸ ਦਾ ਸੇਫਟੀ ਵੈਲਵ ਸੀ ਉਹ ਖੁੱਲ ਗਿਆ ਔਰ ਆਪਾਂ ਸਾਰਿਆਂ ਨੂੰ ਪਤਾ ਵੀ ਉੱਤੇ ਕੋਈ 23,000 ਡੈਥਸ ਅਕੋਰਡਿੰਗ ਟੂ ਦਾ ਗਵਰਨਮੈਂਟ ਰੈਕੋਰਡ, ਮੇਬੀ ਮੋਰ, ਅਤੇ 6 ਲੱਖ ਜਿਹੜੇ ਲੋਕ ਸੀਗੇ ਉਹ ਉੱਥੇ ਕੈਮੀਕਲੀ ਇੰਜਰ ਹੋ ਗਏ, ਕਈ ਡਿਸੇਬਲ ਹੋ ਗਏ, ਬਲਾਈਂਡ ਹੋ ਗਏ। ਸੋ ਬਹੁਤ ਜ਼ਿਆਦਾ ਉਹ ਨੁਕਸਾਨ ਹੋਇਆ ਸੀ। ਪਰ ਜਿਹੜੀ ਕੰਪਨੀ ਸੀਗੀ ਅਮਰੀਕਾ ਗਵਰਨਮੈਂਟ ਨੇ ਉਹਨੂੰ ਅੱਛੀ ਤਰ੍ਹਾਂ ਪ੍ਰੋਸੀਕਿਊਟ ਨਹੀਂ ਸੀ ਕੀਤਾ, ਬਟ ਸਟਿਲ ਦੇ ਪੇਡ $475 million in damages, ਜਿਹਦੀ ਅੱਜ ਕੱਲ੍ਹ ਦੇ ਵੈਲਿਊ ਲਾਈਏ ਤੇ ਕੋਈ 1000 ਬਿਲੀਅਨ ਬਣਨੀ। ਹੁਣ ਜਿਹੜਾ ਆਪਾਂ ਹੁਣੇ ਆਪਣੇ ਸਬਜੈਕਟ ਜੀ ਜਿਹੜਾ ਆਪਣਾ ਏਰੀਆ ਸੀ, it was luckily not very highly per square yard density, but still it was a residential area. ਇਹ ਜਿਹੜੀ ਗੈਸ ਹੈ ਜਦੋਂ ਉਹ ਫਿਰ ਸਪਿਲ ਹੋ ਗਈ, ਤੁਸੀਂ ਜਿਵੇਂ ਦੱਸਿਆ ਕਿ ਉਹਨੂੰ ਇੱਕ ਕੰਟਰੋਲਡ ਬਰਨਿੰਗ 'ਚ ਕੰਟਰੋਲ ਚੈਂਬਰ 'ਚ ਉਹਨੂੰ ਕੀਤਾ। ਹੁਣ ਜਿਹੜਾ ਚੈਂਬਰ ਉਹ ਕਿਵੇਂ ਬਣਾਇਆ, ਇਹਦੀ ਸਲੋ ਰਿਲੀਜ਼ ਕੀਤੀ ਵਾਇਆ ਟ੍ਰੈਂਚ, ਇੱਕ ਜਿਵੇਂ ਵੱਡਾ ਸਾਰਾ ਟੋਆ ਜਾਂ ਆਪਾਂ ਇੱਕ ਟੱਬ ਜਾਂ ਟਰਫ ਟਾਈਪ ਚੀਜ਼ ਬਣਾਤੀ ਔਰ ਉਹਨੂੰ ਬਰਨ ਕਰ। ਉਹਦੇ ਬਰਨ ਕਰਨ ਦੇ ਨਾਲ ਬਹੁਤ ਜ਼ਿਆਦਾ ਜਿਹੜੇ ਫਿਊਮ ਸੀਗੇ ਔਰ ਉਹ ਪਲੂਮਸ ਆਫ ਕਲਾਊਡ ਇਨਟੂ ਦਾ ਸਕਾਈ। ਫਿਰ ਉਹਦੇ ਨਾਲ ਕੀ ਹੈ ਕਿ ਜਿਹੜੀ ਇਹ ਸਪਿਲ ਸੀ ਇਹ ਲਾਗੇ ਚਾਗੇ ਵੀ ਥੋੜੀ ਹੋ ਗਈ। ਹੁਣ ਇਹ ਆ ਕਿ ਇਹਦੇ ਇਫੈਕਟ ਕੀ ਹੋ ਸਕਦੇ। ਦੇਖੋ ਇਹਦੇ ਉਹੀ ਇਫੈਕਟ ਹੈ ਜਿਹੜੀ ਸਾਰੀ ਇਨਵਾਇਰਮੈਂਟ ਔਰ ਜਿਹੜੀ ਆਪਣੀ ਨੇਚਰ ਜਿਹਦੇ ਵਿੱਚ ਆਪਾਂ ਰਹਿੰਦੇ, ਪਾਣੀ, ਸੋਇਲ, ਬਿਲਕੁਲ ਆਪਣੀ ਏਅਰ, ਔਰ ਉਹਦੇ ਵਿੱਚ ਜਿਹੜੇ ਫਿਰ ਹੁਣ ਪਾਣੀ ਦੇ ਵਿੱਚ ਇਕੁਆਟਿਕਸ, ਹੋਰ ਬਰਡਸ, ਆਪਣੀ ਪਬਲਿਕ ਵਰਕਸ ਦੀ ਸਿਵਲ ਵਾਟਰ ਸਪਲਾਈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਇਹ ਇਫੈਕਟ ਹੋਣ ਦੇ ਉੱਥੇ ਕਾਫੀ ਚਾਂਸ ਸੀ। ਸੋ ਫਿਰ ਉੱਥੇ ਹੁਣ ਕੀਤਾ ਕੀ ਗਿਆ ਕਿ ਬਈ ਇਹ ਹੈ ਕਿ ਉਹਨਾਂ ਦੀ ਜਿਹੜੀ ਇਹਦੇ 'ਚ ਬਹੁਤ ਇੱਕ ਜਿਹੜੀ ਚੀਜ਼ ਨੋਟ ਕਰਨ ਵਾਲੀ ਹੈ ਕਿ ਇਹ ਐਕਸੀਡੈਂਟ ਤਾਂ ਹੋ ਜਾਂਦੇ ਆ ਆਪ ਨਾਲ, ਪਰ ਜਿਹੜੀ ਇਹਨਾਂ ਦੀ ਪ੍ਰਪੇਅਰਡਨੈਸ ਟੀਮ ਸੀਗੀ, ਹਾਊ ਕੁਇਕਲੀ ਦੇ ਐਕਟਡ ਵਿਦਿਨ 3 days। ਉਹਨਾਂ ਨੇ ਉੱਥੇ ਬਹੁਤ ਸਾਰੇ ਜਿਹੜੇ ਕਲੀਨ ਅਪ ਆਪਰੇਸ਼ਨ, ਲੋਕਾਂ ਦੀ ਇਵੈਕੂਏਸ਼ਨ ਪ੍ਰੋਪਰਲੀ, ਜਿੱਥੇ ਕਿਸੇ ਨੂੰ ਕੋਈ ਹੈਲਥ ਇੰਜਰੀ, ਕਿਸੇ ਦੀਆਂ ਅੱਖਾਂ ਬਰਨ ਹੋ ਰਹੀਆਂ, ਸਕਿਨ, ਉਹਦੀ ਟ੍ਰੀਟਮੈਂਟ। ਔਰ ਉਸ ਤੋਂ ਇਲਾਵਾ ਇਹਨਾਂ ਸਾਰੀਆਂ ਕੰਪਨੀਆਂ ਨੇ EPA, ਨੈਸ਼ਨਲ ਟਰਾਂਸਪੋਰਟ ਸੇਫਟੀ ਬੋਰਡ, ਨੈਸ਼ਨਲ ਟਰਾਂਸਪੋਰਟ ਰੇਲ ਰੋਡ ਬੋਰਡ ਜੀ, ਔਰ ਹੋਰ ਫੈਡਰਲ ਏਜੰਸੀਆਂ, ਫੀਮਾ, ਇਹਨਾਂ ਸਾਰਿਆਂ ਨੇ ਰਲ ਕੇ ਉੱਥੇ ਲੋਕਾਂ ਨੂੰ ਸਿਕਿਉਰ ਕੀਤਾ, ਏਰੀਆ ਨੂੰ ਸਿਕਿਉਰ ਕੀਤਾ। ਔਰ ਉਸ ਤੋਂ ਇਲਾਵਾ ਜਿਹੜੇ ਏਰੀਆ ਦੀ ਸਟੱਡੀ ਕਰ ਲਈ ਕਿ ਬੇਸ ਲਾਈਨ ਲੈਵਲ ਅੱਜ ਦੇ ਦਿਨ 'ਚ ਉਹਨਾਂ ਕੈਮੀਕਲ ਦੇ ਕੀ ਹੈ, ਔਰ ਫਿਊਚਰ ਵਾਸਤੇ ਉਹਨੂੰ ਕਰਨ ਵਾਸਤੇ ਆਰਗੇਨਾਈਜ਼ਡ ਸਮਾਲ ਵੈਲਸ ਉਹ ਕ੍ਰੀਏਟ ਕੀਤੇ ਗਏ ਆ, ਜਿੱਥੋਂ ਫਿਰ ਉਹ ਸੈਂਪਲ ਪਾਣੀ ਦੇ ਲੈਂਦੇ ਰਹਿਣਗੇ, ਲਾਗੇ ਚਾਗੇ ਜ਼ਮੀਨ ਦੇ ਲੈਂਦੇ ਰਹਿਣਗੇ। ਸੋ ਕਿਉਂਕਿ ਇਹਨਾਂ ਕੈਮੀਕਲ ਦੇ ਲੌਂਗ ਟਰਮ ਇਫੈਕਟ ਜਿਹੜੇ ਅੱਜ ਤੋਂ ਮਹੀਨੇ ਬਾਅਦ ਕੀ ਹੁੰਦੇ ਆ ਉਹ ਸਟੱਡੀ ਕਰਨ ਦਾ ਉਹਨਾਂ ਨੇ ਇੰਤਜ਼ਾਮ ਆਪਣਾ ਕੀਤਾ। ਡਾਕਟਰ ਬਾਜਵਾ ਜੀ, ਆਮ ਗਲੈਡ ਕਿ ਤੁਸੀਂ ਇਸ ਪਾਸੇ ਗੱਲ ਨੂੰ ਲੈ ਕੇ ਜਾ ਰਹੇ ਹੋ। EPA ਕਹਿ ਰਹੀ ਹੈ ਕਿ ਲੋਕੀ, ਇਟਸ ਨਾਟ ਜਸਟ EPA, ਗਵਰਨਮੈਂਟ ਅਫੀਸ਼ੀਅਲਸ ਐਜ਼ ਵੈਲ ਐਜ਼ ਨੋਰਫੋਕ ਸਦਰਨ ਦ ਟ੍ਰੇਨ ਲਾਈਨ, ਇਹ ਸਾਰਿਆਂ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਰੈਜ਼ੀਡੈਂਟਸ ਵਾਪਸ ਆ ਸਕਦੇ, ਦੇ ਕੈਨ ਕਮ ਬੈਕ ਹੋਮ। EPA ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਹਵਾ ਨੂੰ ਤੇ ਪਾਣੀ ਨੂੰ ਟੈਸਟ ਕਰ ਰਹੀ ਹੈ, ਐਂਡ ਇਟਸ ਸੇਇੰਗ ਦੈਟ ਜੋ ਟੈਸਟ ਰਿਜ਼ਲਟਸ ਉਹਨਾਂ ਨੂੰ ਦਿਖ ਰਹੇ, ਭਾਵੇਂ ਉਹ 에ਅਰ ਕੁਆਲਿਟੀ ਹੋਵੇ ਜਾਂ ਪਾਣੀ ਦੀ ਕੁਆਲਿਟੀ ਹੋਵੇ, ਇਟਸ fine for humans to live there, but ਲੋਕਾਂ ਦੇ ਜੋ on the ground experiences ਹੈਗੇ ਉਹ ਕੁਝ ਵੱਖਰੀ ਸਟੋਰੀ ਦੱਸਦੇ ਹੈ। In fact there have been some small animals ਜਿਨ੍ਹਾਂ ਦੀ ਤੁਸੀਂ ਕਹਿ ਲਓ ਲਾਸ਼ਾਂ ਮਿਲ ਰਹੀਆਂ, ਭਾਵੇਂ ਉਹ ਮੱਛੀਆਂ ਹੋਣ, chickens, foxes, small dogs and cats. So I want to talk to you about this ਕਿ ਇੱਕ ਪਾਸਿਓਂ EPA ਕਹਿ ਰਹੀ ਹੈ it's fit for humans, ਦੂਜੇ ਪਾਸਿਓਂ ਇਹੋ ਜਿਹੀ ਚੀਜ਼ਾਂ ਪਾਈ ਜਾ ਰਹੀਆਂ। So where is the difference, right? ਇੱਥੇ ਇੱਕ ਛੋਟੀ ਜਿਹੀ
ਬ੍ਰੇਕ ਲੈਣ ਦਾ ਸਮਾਂ ਆ ਗਿਆ। ਡਾਕਟਰ ਬਾਜਵਾ ਜੀ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਵਿਊਅਰਸ ਕਿਤੇ ਨਾ ਜਾਓ। ਕਿਉਂ ਅਗਰ EPA ਵੱਲੋਂ ਇਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਵੱਲੋਂ ਇਹ ਕਿਹਾ ਜਾ ਰਿਹਾ that it's safe to move back home, ਓਹਾਇਓ ਦੇ ਵਿੱਚ ਜੋ ਟੌਕਸਿਕ ਕੈਮੀਕਲ ਸਪਿਲ ਹੋਇਆ ਹੈ ਉਹਨੂੰ ਲੈ ਕੇ ਲੋਕੀ ਹਲੇ ਵੀ ਸ਼ੋਰ ਨਹੀਂ ਹਨ ਕਿ ਉਹਨਾਂ ਲਈ ਵਾਪਸ ਜਾਣਾ ਸੇਫ ਹੋਏਗਾ। ਇਸ ਮੁੱਦੇ ਨੂੰ ਸਮਝਣ ਲਈ ਥੋੜ੍ਹਾ ਜਿਹਾ ਹੋਰ ਸਾਡੇ ਨਾਲ ਗੈਸਟ ਜੁੜੇ ਹਨ, ਉਹਨਾਂ ਦਾ ਕਨਵਰਸੇਸ਼ਨ ਜਾਰੀ ਰਹੇਗੀ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਅੱਜ ਅਸੀਂ ਓਹਾਇਓ ਨੂੰ ਲੈ ਕੇ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ। ਓਹਾਇਓ ਪੈਂਸਿਲਵੇਨੀਆ ਬਾਰਡਰ ਉੱਤੇ ਜੋ ਟੌਕਸਿਕ ਕੈਮੀਕਲ ਟ੍ਰੇਨ ਡੀਰੇਲਮੈਂਟ ਹੋਈ ਸੀ ਕੁਝ ਹਫ਼ਤੇ ਪਹਿਲੇ, ਉਹਨੂੰ ਲੈ ਕੇ ਰੈਜ਼ੀਡੈਂਟਸ ਲੋਕਲ ਰੈਜ਼ੀਡੈਂਟਸ ਹਲੇ ਵੀ ਮਹਿਸੂਸ ਕਰ ਰਹੇ ਦੈਟ ਇਨਵਾਇਰਮੈਂਟ ਦੇ ਵਿੱਚ, ਹਵਾ ਦੇ ਵਿੱਚ, ਪਾਣੀ ਦੇ ਵਿੱਚ ਕੁਝ ਹਲੇ ਵੀ ਟੌਕਸਿਕ ਖਰਾਬੀਆਂ ਹੈਗੀਆਂ ਜੋ ਉਹਨਾਂ ਦੀ ਹੈਲਥ ਨੂੰ ਅਫੈਕਟ ਕਰ ਸਕਦੀਆਂ। ਬਟ officials, government officials, train line the officials, in fact the EPA themselves, Environmental Protection Agency the officials ਵੀ ਕਹਿ ਰਹੇ there is nothing wrong, ਤੁਸੀਂ ਵਾਪਸ ਆ ਸਕਦੇ ਹੋ। ਸੋ ਇਨ ਚੀਜ਼ਾਂ ਦੇ ਵਿੱਚ ਜੋ ਡਿਸਕ੍ਰੈਪੈਂਸੀ ਹੈਗੀ ਉਹਨੂੰ ਸਮਝਣ ਲਈ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਅੱਜ ਸ਼ਾਮ ਦੇ ਸਾਡੇ ਗੈਸਟ ਡਾਕਟਰ ਰਸ਼ਪਾਲ ਸਿੰਘ ਬਾਜਵਾ ਜੀ। ਡਾਕਟਰ ਬਾਜਵਾ ਜੀ, ਤੁਸੀਂ ਇਸ ਕੈਮੀਕਲ ਬਾਰੇ ਸਾਨੂੰ ਦੱਸ ਰਹੇ ਸੀ। ਮਲਟੀਪਲ ਡਿਫਰੈਂਟ ਕੈਮੀਕਲਸ ਵਰ ਔਨ ਦਿਸ ਟ੍ਰੇਨ। ਇੱਕ ਇਹ ਵਾਈਨਲ ਕਲੋਰਾਈਡ ਹੈਗੀ, ਕੁਝ ਹੋਰ ਕੈਮੀਕਲਸ ਸੀਗੇ ਐਂਡ ਥੀਸ ਆਰ ਲੌਂਗ ਨੇਮਸ ਜਿਨ੍ਹਾਂ ਨੂੰ ਲੋਕੀ ਅਕਸਰ ਨਾ ਜਾਣਦੇ ਹੈ ਨਾ ਪਹਿਚਾਣਦੇ ਹੈ, ਨਾ ਲੋਕਾਂ ਨੂੰ ਇਹ ਪਤਾ ਹੁੰਦਾ ਕਿ ਇਨ ਕੈਮੀਕਲਸ ਦੇ ਐਕਸਪੋਜ਼ਰ ਦੇ ਨਾਲ ਕੀ ਹੈਲਥ ਰਿਸਕਸ ਜੁੜੇ ਹੋਏ ਹਨ। ਬਟ ਅੱਜ ਦੀ ਡੇਟ ਦੇ ਵਿੱਚ ਜੋ ਉਹ ਇਸ ਛੋਟੇ ਸ਼ਹਿਰ ਈਸਟ ਪੈਲਸਟੀਨ ਦੇ ਵਿੱਚ ਹੋਇਆ ਹੈ ਉਹਨੂੰ ਲੈ ਕੇ ਸਾਰੇ ਅਫੀਸ਼ੀਅਲਸ ਰੈਜ਼ੀਡੈਂਟਸ ਨੂੰ ਕਹਿ ਰਹੇ everything is good, come back home, you're safe, but residents don't agree। ਜੋ ਇਹ ਛੋਟੇ ਐਨੀਮਲਸ ਜਾਂ ਪਾਣੀ ਦੇ ਵਿੱਚ ਮੱਛੀਆਂ ਉਹਨਾਂ ਦੀ ਜੋ ਲਾਸ਼ਾਂ ਮਿਲ ਰਹੀਆਂ, how do you reconcile that, Dr. Bajwa ji? ਤੁਹਾਡੇ ਖਿਆਲ 'ਚ can it be safe for humans to go back into this area ਅਗਰ ਇਹ ਛੋਟੇ ਐਨੀਮਲਸ ਇਹੋ ਜਿਹੇ ਤਰੀਕੇ ਦੇ ਨਾਲ ਮਰੇ ਹੋਏ ਮਿਲ ਰਹੇ ਹੈ? ਅਜੇ ਅਸ਼ਮੀਤਾ ਜੀ, ਇਹ ਜਿਹੜਾ ਸਵਾਲ ਹੈ ਦੇਖੋ EPA ਨੇ ਔਰ ਜਿਹੜੀ ਉਹ ਰੇਲ ਰੋਡ ਨੋਰਫੋਕ ਸਦਰਨ ਰੇਲ ਰੋਡ ਹੈ ਕਿਉਂਕਿ ਉਹਨਾਂ ਦੀ ਲਾਇਬਿਲਿਟੀ ਹੈ ਫਿਕਸ ਹੋ ਗਈ ਹੈ ਔਰ ਜੋ ਮੇਰੇ ਖਿਆਲ EPA ਕਹਿ ਰਹੀ ਹੈ ਉਹ ਠੀਕ ਹੈ। ਪਰ ਇਹ ਹੁੰਦਾ ਕਿ ਇਹੋ ਜਿਹੀ ਸਿਚੁਏਸ਼ਨ 'ਚ ਜਿਹੜੀ ਜਨਰਲ ਪਬਲਿਕ ਹੁੰਦੀ ਹੈ when they have seen this, now they might have read on their Google and other people ਕਿਤੋਂ ਪੜ੍ਹ ਕੇ ਫਿਰ ਉਹਨਾਂ 'ਚ ਨਾ ਪੈਨਿਕ ਮੋਡ ਸੈਟਅਪ ਹੋ ਜਾਂਦਾ ਔਰ ਉਹ ਇਸ ਤਰ੍ਹਾਂ ਥੋੜ੍ਹਾ ਜਿਹਾ ਉਹ ਪਰਹੇਜ਼ ਕਰਦੇ ਆ ਵੀ ਅਸੀਂ ਥੋੜ੍ਹੇ ਦਿਨ 4 ਦਿਨ ਠਹਿਰ ਕੇ ਆ ਜਾਈਏ। ਬਾਕੀ ਹੁਣ ਜਿਹੜੀ ਤੁਸੀਂ ਉਹ ਦੂਜੀ ਗੱਲ ਦੱਸੀ ਹੈ ਬਈ ਕਈ ਐਂਫੀਬੀਅਨਸ ਔਰ ਜਿਹੜੀਆਂ ਉਹ ਫਿਸ਼ਿਜ਼ ਹੈ ਉਹ I think that is the reaction of initial ਜਿਹੜਾ ਉੱਥੇ ਰਿਲੀਜ਼ ਹੋਇਆ ਔਰ ਉਹ ਜਿਹੜੇ ਫਿਊਮ ਹੈ ਓਪਨ ਏਰੀਆ ਸੀਗਾ ਇਹ ਡਿਸੀਪੇਟ ਹੋ ਜਾਣਗੇ। ਜਿਹੜੀ ਉਹ ਸਪੈਸ਼ਲੀ ਕਿਤੇ ਉਹ ਜਿਹੜੀ ਥੋੜੀ ਲੈਂਡ ਹੋਏਗੀ ਜਿੱਥੇ ਉਹਨਾਂ ਨੇ ਕੰਟਰੋਲਡ ਬਰਨ ਕੀਤਾ ਉਹ ਏਰੀਆ ਉਹਨਾਂ ਨੇ ਜ਼ਰੂਰ ਸੀਲ ਆਫ ਕੀਤਾ ਹੋਏਗਾ ਔਰ ਉਹਦੇ ਵਿੱਚ ਕੁਝ ਦਿਨ ਤੋਂ ਬਾਅਦ ਉਹਦੀ ਨਿਊਟਰਲਾਈਜੇਸ਼ਨ ਕਰਕੇ ਤੇ ਦੁਬਾਰਾ ਉਹਨਾਂ ਨੂੰ ਉੱਥੇ ਲੋਕਾਂ ਨੂੰ ਆਉਣ ਵਾਸਤੇ ਕਿਹਾ ਜਾਏ। ਜਿਹੜੇ ਘਰਾਂ ਦੇ ਤੁਸੀਂ ਦੱਸਿਆ ਉਹਨਾਂ ਨੇ ਅਬਾਊਟ 300 ਹੋਮ ਟੈਸਟਡ ਇਨਸਾਈਡ ਜਿਹੜੀ ਏਅਰ ਹੈ ਪਬਲਿਕ ਵਰਕਸ ਦਾ ਪਾਣੀ ਹੈ ਕਿਉਂਕਿ ਇੱਕ ਇਹਦੇ 'ਚ ਹੋਰ ਵੀ ਉਹਨਾਂ ਨੇ ਸੇਫਟੀ ਮੈਜਰ ਲਿਆ। ਉਹਦੇ ਜਿਹੜੀਆਂ ਲਾਗੇ ਚਾਗੇ ਛੋਟੀਆਂ ਛੋਟੀਆਂ ਕ੍ਰੀਕ ਸੀਗੀਆਂ ਦ ਮੇਜਰ ਵਨ ਵਾਜ਼ ਸਲਫਰ ਰਨ ਕ੍ਰੀਕ, ਉਹਨੂੰ ਉਹਨਾਂ ਨੇ ਇੱਕ ਕਿਸਮ ਦਾ ਛੋਟਾ ਜਿਹਾ ਇਹ ਡੈਮ ਟਾਈਪ ਚੀਜ਼ ਬਣਾਈ ਹੈ ਜਿਹਦੇ ਵਿੱਚ ਉਹ ਸਾਰਾ ਪਾਣੀ ਉੱਥੋਂ ਇਕੱਠਾ ਹੋ ਕੇ ਉਹਨੂੰ ਅੱਗੇ ਨਹੀਂ ਜਾਣ ਦੇਣਾ ਕਿਉਂਕਿ ਉਹ ਦੈਟ ਇਜ਼ ਏ ਕਾਈਂਡ ਆਫ ਕ੍ਰੀਏਟਿੰਗ ਏ ਡਿਸਕੰਟੀਨਿਊਟੀ ਕਿਉਂਕਿ ਹੋਰ ਕ੍ਰੀਕ ਦੇ ਥਰੂ ਅਹਾਇਓ ਰਿਵਰ 'ਚ ਨਹੀਂ ਜਾਏ। ਅਹਾਇਓ ਰਿਵਰ ਜਿਹੜਾ ਹੈ ਉਹ 4-5 ਸਟੇਟ ਨੂੰ ਪਾਣੀ ਦਿੰਦਾ। ਸੋ ਦੈਟ ਪ੍ਰੀਕਾਸ਼ਨ ਹੈਜ਼ ਬੀਨ ਟੇਕਨ। ਬਾਕੀ ਜਿਹੜੀਆਂ ਚੀਜ਼ਾਂ ਹੈ ਇਹ 1-2 ਮਹੀਨੇ ਦੇ ਵਿੱਚ ਇਹਨਾਂ ਦੀ ਜਿਵੇਂ ਪਹਿਲਾਂ ਦੱਸਿਆ ਇਹ ਮੋਨੀਟਰਿੰਗ ਹੋਏਗੀ ਔਰ personally I have not visited the area. It's a panic mode. At one time people have to agree to the recommendations of the EPA ਕਿਉਂਕਿ EPA ਦੇ ਵਾਸਤੇ ਕੋਈ ਠੀਕ ਹੈ ਇਹ ਬੜਾ ਇੱਕ ਰੇਅਰ ਐਕਸੀਡੈਂਟ ਹੋਇਆ, ਬੜੇ ਘੱਟ ਐਕਸੀਡੈਂਟ ਹੈ ਅੱਗੇ ਆਪਾਂ ਚੱਲ ਕੇ ਦੇਖਦੇ ਹਾਂ ਪਰ those experts are very familiar with these chemicals or in a chemical the guideline permissible
ਲੈਵਲ ਬਿਨ ਵਾਟਰ 에ਅਰ ਔਰ ਸੋਇਲ ਦੇ ਵਿੱਚ ਇਹਨਾਂ ਨੂੰ ਪਤਾ ਹੁੰਦੇ ਆ। ਅਗਰ ਉਦੋਂ ਤੋਂ ਘੱਟ ਹੈ ਤੇ ਦੈਟ ਇਜ਼ ਸ਼ੁੱਡ ਬੀ ਕੰਸੀਡਰਡ ਸੇਫ। ਬਾਕੀ ਜਿਹੜੇ ਉਹਨਾਂ ਨੇ ਆਪਣੇ ਏਰੀਆ ਦੇ ਆਫੀਸ਼ੀਅਲਸ ਹੈ ਦੇ ਆਰ ਟੈਲਿੰਗ them the truth. I think area will be safe. It has been about say 12 days. Area should be safe. ਡਾਕਟਰ ਬਾਜਵਾ ਜੀ, ਏਰੀਆ ਦੀ ਜਿੱਥੇ ਗੱਲ ਹੁੰਦੀ ਹੈ, ਸੋ ਇਨੀਸ਼ੀਅਲੀ ਜਦੋਂ ਇਹ ਐਕਸੀਡੈਂਟ ਹੋਇਆ ਸੀ, ਨੋਰਫੋਕ ਸਦਰਨ ਅਤੇ ਲੋਕਲ ਅਫੀਸ਼ੀਅਲਸ ਨੇ ਰੈਜ਼ੀਡੈਂਟਸ ਨੂੰ ਕਿਹਾ ਜੋ ਇੱਕ 1 ਮਾਈਲ ਰੇਡੀਅਸ ਦੇ ਵਿੱਚ ਰਹਿੰਦੇ ਸੀ ਉਹਨਾਂ ਨੂੰ ਇਵੈਕੂਏਟ ਕਰਨ ਦਾ ਆਰਡਰ ਦਿੱਤਾ। ਹੁਣ ਕ੍ਰਿਟਿਕਸ ਕਹਿ ਰਹੇ ਕਿ 30 ਮਾਈਲ ਦੇ ਰੇਡੀਅਸ ਦੇ ਵਿੱਚ ਇਵੈਕੂਏਸ਼ਨਸ ਹੋਣੀਆਂ ਚਾਹੀਦੀਆਂ ਸੀ ਜਿਸ ਸਕੇਲ ਤੇ ਇਹ ਕੈਮੀਕਲਸ ਫੈਲ ਰਹੇ ਹੈ। ਤੁਹਾਡੇ ਐਕਸਪੀਰੀਅੰਸ ਦੇ ਵਿੱਚ ਜਾਂ ਤੁਹਾਡੀ ਜਾਣਕਾਰੀ ਦੇ ਵਿੱਚ ਇਹੋ ਜਿਹਾ ਕੈਮੀਕਲ ਸਪਿਲ, ਚਾਹੇ ਉਹ ਬਰਨ ਹੋ ਕੇ ਹਵਾ ਦੇ ਵਿੱਚ ਜਾਏ ਜਾਂ ਪਾਣੀ ਜਾਂ ਗਰਾਊਂਡ ਦੇ ਵਿੱਚ ਸੀਪ ਇਨ ਹੋ ਰਿਹਾ ਹੈ, ਕਿੰਨਾ ਕੁ ਰੇਡੀਅਸ ਅਫੀਸ਼ੀਅਲਸ ਨੂੰ ਰੱਖਣਾ ਚਾਹੀਦਾ ਹੈ ਜਿੱਥੇ ਤੱਕ ਕਿ ਮੋਨੀਟਰਿੰਗ ਹੋਵੇ, ਭਾਵੇਂ ਉਹ ਹਵਾ ਦੀ ਜਾਂ ਪਾਣੀ ਦੀ ਜਾਂ ਸੋਇਲ ਦੀ, ਕਿ ਇੱਥੇ ਤੱਕ ਅਸੀਂ ਮੋਨੀਟਰ ਕਰ ਰਹੇ ਹਾਂ। ਤੁਹਾਡੇ ਖਿਆਲ 'ਚ ਉਹ ਦਾਇਰਾ ਕਿੰਨਾ ਕੁ ਹੋਣਾ ਚਾਹੀਦਾ? ਦੇਖੋ ਜੀ, ਜੇ ਹੁਣ 5 ਕਾਰਟਸ ਜਿਹੜੀਆਂ ਵਿਨਾਇਲ ਕਲੋਰਾਈਡ ਦੀਆਂ ਡਿਫਿਊਜ਼ ਕੀਤੀਆਂ ਗਈਆਂ, ਇਟਸ ਲਾਈਕ ਏ ਬਾਮ ਸਿਚੁਏਸ਼ਨ, ਜਿਵੇਂ ਅਸੀਂ ਕੋਈ ਕੈਮੀਕਲ ਬਾਮ ਨੂੰ ਡਿਫਿਊਜ਼ ਕਰਦੇ ਹਾਂ। ਸੋ ਇਹ ਜਿੰਨਾ ਇਹਦੇ 'ਚ ਅਮਾਊਂਟ ਸੀਗਾ ਦੈਟ ਇਜ਼ ਨੋਨ, ਔਰ ਇਹਦਾ ਵਾਲੀਅਮ ਐਂਡ ਇਹਦੀ ਬਰਨਿੰਗ। ਸੋ ਇਹਦੇ 'ਚ ਕਿੰਨੀ ਉਹ ਜਿਹੜੀ ਗੈਸ ਹੈ ਉਹ ਕਿੰਨੀ ਬਣੀ ਹੈ, ਉਹਦੀ ਜਿਹੜੀ ਅੱਗੋਂ ਲਾਈਫ ਹੈ ਬਈ ਏਅਰ ਦੇ ਵਿੱਚ ਉਹ ਕਿੰਨੀ ਰਹਿੰਦੀ ਹੈ, ਅਗਰ ਉਹ ਐਨੀਮਲਸ ਦੇ ਵਿੱਚ ਜਾਂ ਕਿਸੇ ਹਿਊਮਨ ਲਾਈਫ 'ਚ ਚਲ ਜਾਂਦੀ ਹੈ ਉਹਦੀ ਬਾਇਓਲੋਜੀਕਲ ਹਾਫ ਲਾਈਫ ਕੀ ਹੈ। ਸੋ ਇਹੋ ਜਿਹੀਆਂ ਚੀਜ਼ਾਂ ਸਟੱਡੀ ਹੋ ਸਕਦੀਆਂ। ਔਰ ਇਹ 1 to 2 ਮਾਈਲ ਜਿਹੜਾ ਏਰੀਆ ਸੀ ਉਹ ਉਹਨਾਂ ਨੇ ਇਵੈਕੂਏਟ ਕਰਾਇਆ ਸੀ। ਮੇਰਾ ਖਿਆਲ ਉਹਨਾਂ ਦਾ ਰੀਜ਼ਨ ਇਹ ਹੋਣਾ ਹੈ ਕਿ ਇਹ ਤੋਂ ਬਾਅਦ ਇੱਥੇ ਜਿਹੜੀ ਹਿਊਮਨ ਪਾਪੂਲੇਸ਼ਨ ਹੈ ਦੈਟਸ ਵੈਰੀ ਥਿਨਡ ਆਊਟ, ਕਿਉਂਕਿ ਫਾਰਮ ਏਰੀਆ ਹੋਣਗੇ, ਜਿਹੜੀ ਪਾਪੂਲੇਸ਼ਨ ਜਾਂ ਰੈਜ਼ੀਡੈਂਸ਼ੀਅਲ ਉੱਤੇ ਫਾਰ ਅਪਾਰਟ ਹੋਣਗੇ। ਸੋ ਦੈਟ ਮੇ ਬੀ ਦਾ ਰੀਜ਼ਨ। ਪਰ ਇਹ ਚੀਜ਼ਾਂ ਕੈਲਕੂਲੇਟ ਕੀਤੀਆਂ ਜਾ ਸਕਦੀਆਂ ਸੋ ਦੈਟ ਫਾਰ ਦਾ ਅਸ਼ੋਰੈਂਸ ਆਫ ਦਾ ਪਬਲਿਕ ਬਈ ਤੁਸੀਂ ਲੋਕ ਸੇਫ ਜੇ। ਬਾਕੀ ਇਹ ਜਿਹੜੇ ਟੈਸਟ ਹੈ ਇਹ 30 ਮੀਲ ਤੱਕ ਕੰਡਕਟ ਕੀਤੇ ਜਾ ਸਕਦੇ, ਇਹ ਕੋਈ ਵੱਡੀ ਗੱਲ ਨਹੀਂ ਹੈ। ਵਾਟਰ, ਸੋਇਲ ਤੇ ਆਪਣੇ ਦੂਜੀਆਂ ਚੀਜ਼ਾਂ ਦੇ ਰੈਜ਼ੀਡਿਊ 'ਚ these things can be checked. So ਮੈਂ ਤਾਂ ਨਹੀਂ ਸਮਝਦਾ ਜੀ। ਸੋ ਬਾਕੀ ਐਕਸਪਰਟਸ ਨੋ ਬੈਟਰ ਦੈਨ ਮੀ। ਐਂਡ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਇਹੋ ਜਿਹੇ ਐਕਸੀਡੈਂਟਸ ਅਕਸਰ ਨਹੀਂ ਪਾਏ ਜਾਂਦੇ, ਬਟ ਆਈ ਕਾਈਂਡ ਆਫ ਵਾਂਟ ਟੂ ਟਾਕ ਅ ਲਿਟਲ ਬਿਟ ਅਬਾਊਟ ਦ ਰੇਲਵੇ ਸੇਫਟੀ ਰੈਗੂਲੇਸ਼ਨ ਸੀਨ, ਰਾਈਟ? ਬਿਕਾਜ਼ ਅੱਜ ਦੀ ਡੇਟ ਦੇ ਵਿੱਚ ਰੈਗੂਲੇਸ਼ਨਸ ਨੂੰ ਲੈ ਕੇ, ਸੇਫਟੀ ਪ੍ਰੀਕਾਸ਼ਨਸ ਨੂੰ ਲੈ ਕੇ ਹੋਰ ਸਵਾਲ ਉੱਠ ਰਹੇ। ਦੇयर ਇਜ਼ ਸਮ ਸਟਫ ਦੈਟ ਪੁਆਇੰਟਸ ਐਟ ਲੈਜਿਸਲੇਸ਼ਨ ਕਿ ਕਿਸ ਤਰ੍ਹਾਂ ਜੋ ਵੱਡੀ ਰੇਲਵੇ ਕੰਪਨੀਜ਼ ਹਨ ਉਹਨਾਂ ਦੇ ਵੱਲੋਂ ਸੇਫਟੀ ਨੂੰ ਕੱਟ ਕਰਨ ਦੀ ਕੁਝ ਮੈਜਰਸ DC ਦੇ ਵਿੱਚ ਪੁਸ਼ ਕੀਤੇ ਜਾ ਰਹੇ, ਲਾਅ ਮੇਕਰਸ ਦੇ ਨਾਲ ਲੌਬੀ ਕੀਤੇ ਜਾ ਰਹੇ। ਸੋ ਆਈ ਵਾਂਟ ਟੂ ਟਾਕ ਅਬਾਊਟ ਦੈਟ। ਕੀ ਫੈਡਰਲ ਲਾਜ਼ ਹੈਗੇ ਹੋਣੇ ਚਾਹੀਦੇ, ਪੈਨਲਟੀਜ਼, ਤਾਂ ਕਿ ਇਹੋ ਜਿਹੀ ਚੀਜ਼ਾਂ ਨਾ ਅੱਗੇ ਜਾ ਕੇ ਹੋਣ? ਇਹਦੇ ਬਾਰੇ ਗੱਲ ਕਰਾਂਗੇ। ਇੱਕ ਹੋਰ ਬ੍ਰੇਕ ਦਾ ਸਮਾਂ ਆ ਗਿਆ। ਡਾਕਟਰ ਬਾਜਵਾ ਜੀ ਇਸ ਤਰ੍ਹਾਂ ਜੁੜੇ ਰਹੋ। ਵਿਊਅਰਸ, ਤੁਸੀਂ ਵੀ ਜੁੜੇ ਰਹੋ। ਜਦੋਂ ਇਹੋ ਜਿਹੀ ਕੋਈ ਟ੍ਰੈਜਡੀ ਹੁੰਦੀ ਹੈ, ਸਾਰਿਆਂ ਦੀ ਨਜ਼ਰਾਂ ਸਭ ਤੋਂ ਪਹਿਲੇ ਰਿਸਪੌਂਸਿਬਲ ਪਾਰਟੀ, ਉਸ ਤੋਂ ਬਾਅਦ ਇਲੈਕਟਿਡ ਓਫੀਸ਼ੀਅਲਸ 'ਤੇ ਆਉਂਦੀ ਹੈ ਕਿ ਸਾਡੀ ਸਰਕਾਰ ਇਹੋ ਜਿਹੀ ਚੀਜ਼ਾਂ ਨੂੰ ਰੋਕਣ ਲਈ ਕੀ ਕੁਛ ਕਰ ਰਹੀ ਹੈ ਜਾਂ ਕੀ ਕੁਛ ਕਰਨੀ ਚਾਹੀਦੀ ਹੈ, ਸਰਕਾਰ ਨੂੰ ਕੀ ਐਕਸ਼ਨਸ ਲੈਣੇ ਚਾਹੀਦੇ, ਇਹਦੇ ਬਾਰੇ ਗੱਲ ਜਾਰੀ ਰਹੇਗੀ ਬ੍ਰੇਕ ਤੋਂ ਉਸ ਪਾਰ। ਓਹਾਇਓ ਪੈਨਸਿਲਵੇਨੀਆ ਦੇ ਬਾਰਡਰ ਉੱਤੇ ਡਿਰੇਲਡ ਟ੍ਰੇਨ ਜਿਹਦੇ ਵਿੱਚ ਟੌਕਸਿਕ ਕੈਮੀਕਲ ਸੀਗੇ ਜੋ ਇਨਵਾਇਰਮੈਂਟਲ ਡਿਜ਼ਾਸਟਰ ਕ੍ਰੀਏਟ ਕਰ ਰਹੀ ਹੈ, ਉਹਦੇ ਬਾਰੇ ਪਿਛਲੇ ਕੁਝ ਦਿਨਾਂ ਦੇ ਵਿੱਚ ਜ਼ਿਆਦਾ ਖਬਰਾਂ ਅੱਗੇ ਆ ਰਹੀਆਂ, ਹੋਰ ਜਾਣਕਾਰੀ ਅੱਗੇ ਆ ਰਹੀ ਹੈ। ਬਟ ਇੱਕ ਸਵਾਲ ਉੱਠ ਰਿਹਾ that goes beyond the toxic nature of these chemicals, the physical harm ਜੋ ਕਿ ਉਸ ਇਨਵਾਇਰਮੈਂਟ ਦੇ ਵਿੱਚ, ਉਸ ਪਾਣੀ ਦੇ ਵਿੱਚ, ਉਸ ਲੈਂਡ, ਸੋਇਲ ਅਤੇ ਉੱਥੇ ਰਹਿਣ ਵਾਲਿਆਂ ਨੂੰ ਹੋਏਗਾ। ਉਹ ਤਾਂ ਚਲੋ ਤੁਸੀਂ ਫਿਰ ਵੀ ਕਹਿ ਲਓ ਇੱਕ ਗੱਲ ਹੈਗੀ, ਬਟ ਅੱਜ ਲੋਕ ਇਹ ਪੁੱਛ ਰਹੇ ਹੈ ਕਿ ਕਿਸ ਤਰ੍ਹਾਂ ਦੇ ਸੇਫਟੀ ਸਟੈਂਡਰਡਸ ਇਨ ਪਲੇਸ ਸੀਗੇ
ਜਿਨ੍ਹਾਂ ਨੂੰ ਲੈ ਕੇ ਨੋਰਫੋਕ ਸਦਰਨ ਨੇ ਆਪ ਦੀ ਰੇਲਵੇ ਕੰਪਨੀ ਆਪਰੇਟ ਕੀਤੀ। ਇਨਫੈਕਟ ਜਦੋਂ ਰੇਲਵੇ ਕੰਪਨੀਜ਼ ਦੀ ਗੱਲ ਆਉਂਦੀ ਹੈ, ਹੁਣ ਰਿਪੋਰਟਿੰਗ ਇਹ ਵੀ ਸਾਨੂੰ ਦੱਸਦੀ ਹੈ ਕਿ ਇਹ ਵੱਡੀ ਰੇਲਵੇ ਕੰਪਨੀਜ਼ ਸੇਫਟੀ ਸਟੈਂਡਰਡਸ ਨੂੰ ਕੱਟ ਕਰਨਾ ਚਾਹੁੰਦੀ ਸੀ। ਇਨਫੈਕਟ ਦੇ ਵਾਂਟਡ ਟੂ ਡੀਕ੍ਰੀਜ਼ ਸਮ ਕਾਸਟਲੀ ਸੇਫਟੀ ਸਟੈਂਡਰਡਸ। ਫॉर एग्जांपल ਬ੍ਰੇਕਸ ਦਾ ਜੋ ਚੈੱਕ ਮੈਂਡੇਟਰੀ ਹੁੰਦਾ ਹੈ, ਰਾਈਟ ਨਾਓ ਇਟਸ 15,000 ਮਾਈਲਸ। ਕੁਝ ਵੱਡੀ ਰੇਲਵੇ ਕੰਪਨੀਜ਼ 25,000 ਮਾਈਲ ਕਰਨਾ ਚਾਹੁੰਦੀ ਸੀ। ਐਂਡ perhaps a brake incident may have resulted in this train derailment, an axle, a faulty axle or a faulty brake. In ਚੀਜ਼ਾਂ ਉੱਤੇ ਹੁਣ ਲੋਕਾਂ ਦੇ ਸ਼ੱਕ ਪਹੁੰਚ ਰਿਹਾ ਹੈ। ਬਟ ਜਿੱਥੇ ਤੱਕ ਰੈਗੂਲੇਸ਼ਨਸ ਦੀ ਗੱਲ ਆਉਂਦੀ ਹੈ, ਕਿੰਨੀ ਕੁ ਰੈਗੂਲੇਸ਼ਨ ਹੋਣੀ ਚਾਹੀਦੀ ਹੈ, ਕਿੱਥੇ ਤੱਕ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਹੋ ਜਿਹੀ ਚੀਜ਼ਾਂ ਨੂੰ ਪ੍ਰੀਵੈਂਟ ਕਰਨ ਲਈ, ਇਹਦੇ ਬਾਰੇ ਹੁਣ ਕਨਵਰਸੇਸ਼ਨ ਅਸੀਂ ਜਾਰੀ ਕਰਦੇ ਹਾਂ। ਡਾਕਟਰ ਰਿਸ਼ਪਾਲ ਸਿੰਘ ਬਾਜਵਾ ਜੀ ਸਾਡੇ ਨਾਲ ਜੁੜੇ ਹੋਏ ਹਨ। ਡਾਕਟਰ ਬਾਜਵਾ ਜੀ, we're trying to understand a lot of different areas. ਇਸ tragedy ਦੇ ਵਿੱਚ ਇਸ ਵੇਲੇ ਇੱਕ toxic chemical spill ਦੀ ਗੱਲ ਹੋ ਰਹੀ ਹੈ, but pretty quickly conversation change ਹੋ ਕੇ regulation ਵਾਲੇ ਪਾਸੇ ਜਾ ਰਹੀ ਹੈ। And you know, before we get to some federal regulations, railway companies ਦੇ safety standards ਨੂੰ ਲੈ ਕੇ ਤੁਸੀਂ ਥੋੜੀ ਜਿਹੀ research ਕੀਤੀ ਹੋਈ ਹੈ। I mean, do these kind of accidents happen a lot? ਜਦੋਂ ਅਸੀਂ railway transportation ਦੀ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦੇ accidents ਅਸੀਂ ਪਹਿਲੇ ਸਮੇਂ ਵਿੱਚ ਦੇਖੇ ਹੋਏ? What kind of things have happened in the past? ਇਸ ਤਰ੍ਹਾਂ ਅਸ਼ਮੀਤਾ ਜੀ ਦੇਖੋ, 1.62 ਮਿਲੀਅਨ ਰੇਲਰੋਡ ਕਾਰਜ ਹੈ ਅਮਰੀਕਾ, ਜਿਨ੍ਹਾਂ ਦੇ ਵਿੱਚੋਂ 1,40,000 ਦੇ ਆਰ ਹੈਜ਼ਰਡਸ ਮਟੀਰੀਅਲ, ਜਿਹਨੂੰ ਹਜ਼ਮਤ ਕਹਿੰਦੇ ਆ, ਉਹਦੇ ਵਾਸਤੇ ਪ੍ਰਿਪੇਅਰ। ਪਿਛਲੇ 40 ਸਾਲਾਂ 'ਚ ਰੇਲਵੇ ਕੰਪਨੀਆਂ ਨੇ ਪ੍ਰਾਈਵੇਟ ਇਨਵੈਸਟਮੈਂਟ ਅਬਾਊਟ 800 ਬਿਲੀਅਨ ਇਹਦੇ 'ਚ ਕੀਤੀ ਹੈ। ਉਸ ਤੋਂ ਇਲਾਵਾ ਇਹ extra money every year in billions of dollars on maintenance of the railroad tracks, bridges, tunnels, ਜਿਹੜਾ ਵੀ ਉਹਨਾਂ ਦਾ infrastructure ਹੈ। ਔਰ ਜਿਹੜੇ ਉਹ ਕੋਈ 1.5 ਬਿਲੀਅਨ। ਬਾਕੀ ਹੁਣ ਜਿਹੜੀ ਚੀਜ਼ ਇਹ ਹੈ ਕਿ ਇਹ ਜਿਹੜੇ ਐਕਸੀਡੈਂਟ ਹੈ ਇਹ ਬਹੁਤ ਰੇਅਰ ਹੈ। ਇਹ 99.9 ਜਿਹੜੀ ਫreight train ਹੈ percent, ਉਹ ਜਿਹੜੀ ਉਹਨਾਂ ਦੀ release from one point to the other is safe। ਔਰ ਦੇਖਣ 'ਚ ਆਇਆ ਕਿ ਪਿਛਲੇ ਆਪਣੇ ਡੈਕਡ ਦੇ ਵਿੱਚ ਪਿਛਲੇ 5 ਸਾਲਾਂ 'ਚ 55% ਜਿਹੜੇ ਰੇਲ ਐਕਸੀਡੈਂਟ ਹੈ ਉਹ ਘਟ ਗਏ। ਔਰ ਜਿਹੜੀਆਂ ਇਹਨਾਂ ਦੀਆਂ ਜਿਹੜੀਆਂ ਗਾਈਡਲਾਈਨਸ ਹੈ ਉਹ ਜ਼ਰੂਰ ਜਿਹੜੀਆਂ ਹੈ ਉਹ ਕਾਫੀ ਸਟ੍ਰਿੰਜੈਂਟ ਹੈ। ਪਰ ਜਿਹੜਾ ਤੁਸੀਂ ਉਹ ਬ੍ਰੇਕ ਵਾਲੀ ਗੱਲ ਕੀਤੀ ਸੀ, ਉਹ ਜਿਹੜਾ ਇੱਕ ਮੈਜਰ ਜਿਹੜਾ ਬਹੁਤ ਜ਼ਿਆਦਾ ਅਪਲਾਈ ਕੀਤਾ ਗਿਆ, ਦੈਟ ਇਜ਼ ਅੰਡਰ ਕੰਸੀਡਰੇਸ਼ਨ। ਔਰ ਹੋ ਸਕਦਾ ਕਿਉਂਕਿ ਜਿਹੜੀ ਬ੍ਰੇਕਿੰਗ ਰੈਗੂਲੇਸ਼ਨ ਹੁੰਦੇ ਹੈ, ਕਈ ਵਾਰੀ ਇਹ ਜੇ ਬਹੁਤ ਵੀ ਤੁਸੀਂ ਕੁਇਕ ਬ੍ਰੇਕ ਲਾ ਦਿਓ ਤਾਂ ਸਾਰੀ ਜਿਹੜੀ ਗੱਡੀ ਹੈ ਉਹ ਪਿੱਛੋਂ ਉਹ ਉਲਟ ਜਾਂਦੀ ਹੈ ਜੀ। ਹੁਣ ਇਹਦੇ ਨਾਲ ਜਿਹੜੇ ਟੈਕਨੀਕਲ ਇੰਪਰੂਵਮੈਂਟ ਹੋ ਰਹੀ ਹੈ ਕਾਰ ਦੀ, ਜਿਹੜੀਆਂ ओल्ड कार्स हैं वो टाइमली रिटायर कीतियां जानियां चाहिए जी। ਜਿਹੜੀ ਹੁਣ ਡਿਕਲਾਈਨ ਇਨ ਕਰੂਡ ਆਇਲ ਟਰਾਂਸਪੋਰਟ ਹੋ ਗਈ ਹੈ, ਉਹਦੇ ਨਾਲ ਕਾਫੀ ਇੰਸੀਡੈਂਟ ਘਟੇ ਹੈ। ਪਰ ਦੇਖਣ ਦੀ ਇਹ ਚੀਜ਼ ਹੈ ਕਿ ਜਿਹੜਾ ਰੇਲ ਰੋਡ ਹਾਲੇ ਵੀ ਜਿਹੜਾ ਟਰੈਕ ਹੈ ਇਹ ਬਹੁਤ ਸੇਫ ਹੈ। ਅਗਰ ਇਹਦਾ ਇੱਕ ਐਕਸੀਡੈਂਟ ਹੁੰਦਾ ਹੈ ਤਾਂ ਉਹਦੇ ਮੁਕਾਬਲੇ एरोप्लेन ਦੇ 2 ਨੇ। ਔਰ ਜਿਹੜਾ ਆਪਣੇ ਰੇਲ ਰੋਡ ਹੈ, ਜਿਹੜੇ ਸੜਕ ਵਾਲੇ, ਉਹਨਾਂ ਦੇ ਜ਼ਿਆਦਾ ਹੁੰਦੇ ਜੀ। ਸੋ ਇਸ ਕਰਕੇ ਕੋਈ ਇੰਨੀ ਪੈਨਿਕ ਵਾਲੀ ਗੱਲ ਨਹੀਂ ਹੈ। ਰੈਗੂਲੇਸ਼ਨ ਜਿਹੜੇ ਹੈ ਉਹ ਆਲਰੇਡੀ ਇਨ ਪਲੇਸ ਹੈ, ਪਰ ਉਹਨਾਂ ਦੀ ਇੰਪਰੂਵਮੈਂਟ ਤਾਂ ਚਾਹੀਦੀ ਹੈ। ਹੁਣ ਦੇਖਣ ਦੀ ਇਹ ਚੀਜ਼ ਹੈ ਕਿ ਫਾਈਨ ਵੀ ਕਾਫੀ ਜ਼ਿਆਦਾ ਪਿਛਲੇ ਦਿਨਾਂ 'ਚ ਵਧਾਏ ਗਏ। ਪਿਛਲੇ 5 ਸਾਲਾਂ 'ਚ ਜਿਹੜੀ ਇਹ ਫਾਈਨ ਕਰਨ ਦੀ ਕਪੈਸਿਟੀ ਹੈ ਉਹ ਜ਼ਿਆਦਾ ਵਧਾਈ ਗਈ ਹੈ। ਟੋਟਲ ਵਾਇਲੇਸ਼ਨ ਜਿਹੜੀਆਂ ਹੈ ਉਹ ਹੁਣ ਘਟ ਰਹੀਆਂ। ਪਰ ਜਿਹੜਾ ਮੇਜਰ ਕਾਰਨ ਇਹਦਾ ਲੱਭਿਆ ਗਿਆ ਹੈ ਇਹ ਰੇਲ ਰੋਡ ਐਕਸੀਡੈਂਟਸ ਦਾ, ਇਹ ਹਿਊਮਨ ਐਰਰ ਹੈ। ਹਿਊਮਨ ਐਰਰ ਆਈ ਮੀਨ ਜਿਹੜੇ ਲੋਕ ਉਹ ਟ੍ਰੇਨ ਨੂੰ ਆਪਰੇਟ ਕਰਦੇ ਆ, ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਊਣਤਾਈ ਹੋ ਜਾਂਦੀ ਹੈ। ਇਹ ਉਹਦਾ ਕਾਰਨ। ਬਾਕੀ ਹੁਣ ਅੱਗੇ ਚੱਲ ਕੇ ਇਹ ਚੀਜ਼ ਹੈ
ਕਿ ਜਿਹੜਾ ਰੇਲ ਰੋਡ ਐਕਸੀਡੈਂਟ ਹੁੰਦੇ ਤਾਂ ਘੱਟ ਹੈ, ਪਰ ਇਹਨਾਂ ਦਾ ਇਕਨੋਮਿਕ ਡੈਮੇਜ ਬਹੁਤ ਹੁੰਦਾ ਹੈ, ਕਿਉਂਕਿ ਇੱਕ ਤਾਂ ਉੱਥੇ ਅਮਾਊਂਟ ਆਫ ਮਟੀਰੀਅਲ ਇਨਵੋਲਵਡ ਇਜ਼ ਟੂ ਮਚ। ਸੋ ਜਿਹੜੇ ਪ੍ਰਾਪਰਟੀ ਲਾਸ ਹੈ ਬਿਜ਼ਨਸ ਨੂੰ, ਪ੍ਰਾਈਵੇਟ ਨੂੰ, ਗਵਰਨਮੈਂਟ ਨੂੰ, ਉਹ ਬਹੁਤ ਜ਼ਿਆਦਾ ਹੁੰਦੇ ਆ। ਕਾਸਟ ਆਫ ਫਸਟ ਰਿਸਪੌਂਡਰ, ਐਮਰਜੈਂਸੀ ਮੇਜਰ ਤੇ ਬਹੁਤ ਕਾਸਟ ਹੈ। ਕਲੀਨ ਅਪ ਆਪਰੇਸ਼ਨ ਕੈਨ ਲਾਸਟ ਅਪ ਟੂ ਡੈਕੇਡਸ, ਕਿਉਂਕਿ ਇਹ ਇੱਕ ਬੜਾ ਵੱਡਾ ਕੰਮ ਹੈ। ਅਗਰ ਹੁਣ ਇੱਕ ਟਰੱਕ ਉਲਟੇਗਾ ਉਹਦੇ ਵਿੱਚ ਤਾਂ ਥੋੜਾ ਘੱਟ ਸਮਾਨ ਹੁੰਦਾ, ਗੱਡੀ ਵਾਲਿਆਂ ਦਾ ਬਹੁਤ ਹੁੰਦਾ। ਫਿਰ ਇਹਦੀ ਲੌਂਗ ਟਰਮ ਮਾਨੀਟਰਿੰਗ ਤੇ ਵੀ ਖਰਚ ਜ਼ਿਆਦਾ ਲੱਗਦਾ ਹੈ। ਹੈਲਥ ਕੇਅਰ, ਡਿਸੇਬਿਲਿਟੀਜ਼ ਜਿਹੜੀਆਂ ਸੀਰੀਅਸ ਕੈਮੀਕਲ ਤੋਂ ਉਹ ਅਲੱਗਾ, ਐਂਡ ਇਟ ਇਨਵੋਲਵਸ ਮਲਟੀਪਲ ਗਵਰਨਮੈਂਟ ਏਜੰਸੀਜ਼ ਵਰਕ ਔਰ ਜਿਹੜੀ ਹੈ ਹਿਊਮਨ ਵਰਕ ਆਵਰ। ਹੁਣ ਜਿਹੜੀਆਂ ਫੈਡਰਲ ਪੈਨਲਟੀਜ਼ ਜਿਵੇਂ ਮੈਂ ਤੁਹਾਨੂੰ ਦੱਸੀਆਂ, ਉਹ ਕੋਈ ਆਏ ਸਾਲ $16 ਮਿਲੀਅਨ ਦੀਆਂ ਲੱਗਦੀਆਂ ਇਹਨਾਂ ਕੰਪਨੀਜ਼ ਨੂੰ, ਜਿਹਦੇ ਵਿੱਚੋਂ 1/4 ਹੁੰਦੀਆਂ ਇਹ ਹੈਜ਼ਰਡ ਕੈਰੀਅਰ ਮਟੀਰੀਅਲ ਦੀ। ਸੋ ਇਹ ਅੱਗੇ ਨਾਲੋਂ ਤਾਂ ਇੰਪਰੂਵ ਹੋਈਆਂ, ਪਰ ਇੱਥੇ ਹੋਰ ਲੋੜ ਹੈ। ਹੁਣ ਜਿਹੜੇ ਨਿਊ ਫੈਡਰਲ ਰੂਲ ਚਾਹੀਦੇ ਇਹਦੇ 'ਚ, ਉਹ ਹੈਗੇ ਮੋਰ ਸੇਫਟੀ ਲਾਜ਼ ਰਿਕਮੈਂਡਡ ਬਾਈ ਨੈਸ਼ਨਲ ਰੇਲਵੇ ਸੇਫਟੀ ਬੋਰਡ, more strict EPA law maintenance, to improve design for ensuring the safety of these cars ਜਿਹੜੀਆਂ specially chemical carry ਕਰਦੀਆਂ। ਇਸ ਤੋਂ ਅੱਗੇ ਜਿਹੜੀ improvement ਹੈ, ਤੁਹਾਡੀ ਗੱਲ ਠੀਕ ਹੈ, improvement is bit slow in implementation, but still lot better compared to the other countries of the world. Of course. और जो braking stringent brake measure है, that is pending since 2017. Hope some good news come from there. So ਜਦੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਲਾਉਂਦੇ ਆ, ਤੇ ਮੈਂ ਤਾਂ ਇਵੇਂ ਦੇਖਦਾ ਕਿ now we are living in a hydrocarbon world, right? ਸਾਡੇ ਕਾਰ ਤੋਂ ਲੈ ਕੇ पैर तो लैके सिर तक everything is made up of hydrocarbon। और ये ਜਿਹੜੀਆਂ हाइड्रोकार्बन हैं सारे chemical, synthetics, plastic, pesticide, herbicide, fertilizer, except ਜਿਹੜਾ नाइट्रोजन ਤੇ ਅਮੋਨੀਆ ਨੂੰ ਛੱਡ ਕੇ ਬਾਕੀ ਸਾਰੇ ਹੀ ਇੱਥੋਂ ਬਣ। ਜਿਵੇਂ ਆਪਾਂ ਤੁਹਾਨੂੰ ਭੋਪਾਲ ਦਾ ਇਨਸੀਡੈਂਟ ਇੰਡੀਆ ਦਾ ਦੱਸਿਆ ਸੀ, ਉਹਦੇ ਵਿੱਚ ਜਿਹੜਾ ਮਿਥਾਈਲ ਆਈਸੋਸਾਇਨੇਟ ਸੀਗਾ, that was being used by Union Carbide to manufacture a pesticide called carbaryl in India. और वो इन्ना देखो, methyl isocyanate is just like phosgene, ਉਹਦੇ ਤੋਂ ਵੀ phosgene ਬਣ ਜਾਂਦੀ ਹੈ, phosgene ਤੋਂ methyl isocyanate ਬਣ ਜਾਂਦੀ ਹੈ। So much toxic thing world is living under। और ਅਸੀਂ ਇੱਕ ਕੰਟਰੀ ਆ ਦੇਖੀਏ ਅਮਰੀਕਾ ਦੀ, ਅਮਰੀਕਾ ਦੀ ਕੈਮੀਕਲ ਇੰਡਸਟਰੀ is about $500 billion। 500 billion। ਹੁਣ ਜਦੋਂ ਇੰਨੇ ਕੈਮੀਕਲ ਹੋਣਗੇ, they have to be moved from one place to the other। Now if we put into the equation China and India and other developing nations, how much chemical this world is using, accidents are bound to happen। Of course, but we should be prepared for that, because in the long run human life is animal life, and our biodiversity is more important। Our water, soil and air should be clean। Absolutely। I think Dr. ਬਾਜਵਾ ਜੀ ਤੁਸੀਂ ਇੱਕ ਬਹੁਤ ਹੀ ਵਧੀਆ ਇੱਥੇ ਸਮਰੀ ਦਿੱਤੀ ਕਿ ਭਾਵੇਂ ਇਹੋ ਜਿਹੇ ਐਕਸੀਡੈਂਟਸ ਜ਼ਿਆਦਾਤਰ ਨਹੀਂ ਵੇਖਣ ਨੂੰ ਮਿਲਦੇ, ਥੈਂਕਫੁਲੀ ਜ਼ਿਆਦਾ ਨਹੀਂ ਹੁੰਦੇ, ਐਟਲੀਸਟ ਨਾਟ ਇਨ ਦ ਯੂਨਾਈਟਿਡ ਸਟੇਟਸ। ਜਦੋਂ ਇਹ ਹੁੰਦੇ ਹੈ, ਇਹ ਕਿੰਨੇ ਮਾੜੇ ਹੋ ਸਕਦੇ, ਕਿੰਨੇ ਲੀਥਲ ਹੋ ਸਕਦੇ, ਇਹਦੇ ਬਾਰੇ ਸਾਡੇ ਕੋਲ ਹਿਸਟੋਰੀਕਲ ਐਗਜ਼ਾਮਪਲਸ ਵਾਧੂ ਹਨ। ਸੋ ਵੀ ਨੀਡ ਟੂ ਬੀ ਬੈਟਰ ਪ੍ਰੀਪੇਅਰਡ। ਡਾਕਟਰ ਬਾਜਵਾ ਜੀ, ਵਾਂਸ ਅਗੇਨ ਥੈਂਕ ਯੂ ਸੋ ਮਚ ਫॉर योर टाइम। ਸਮਾਂ ਸਾਨੂੰ ਇੱਥੇ ਜ਼ਿਆਦਾ ਹੋਰ ਇਜਾਜ਼ਤ ਨਹੀਂ ਦਿੰਦਾ। ਇਸ ਸਟੋਰੀ ਨੂੰ ਅਸੀਂ ਫੋਲੋ ਕਰਦੇ ਰਵਾਂਗੇ। ਜ਼ਰੂਰ ਸਾਡੇ ਨਾਲ ਫਿਰ ਆ ਕੇ ਜੁੜਿਓ ਵਿਦ ਐਨੀ ਅਪ ਟੂ ਡੇਟ ਰਿਸਰਚ ਔਨ ਦਿਸ। ਬਟ ਹੁਣੇ ਸਾਨੂੰ ਦਿਓ ਇਜਾਜ਼ਤ। ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ। ਡਾਕਟਰ ਬਾਜਵਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਅਸ਼ਮੀਤਾ ਜੀ, ਔਰ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਵਾਂਸ ਅਗੇਨ ਇਹ ਜੋ ਇਨਵੈਸਟੀਗੇਸ਼ਨ ਅਤੇ ਰਿਸਰਚ ਹੋ ਰਹੀ ਹੈ ਇਸ ਏਰੀਆ ਦੇ ਵਿੱਚ ਈਸਟ ਪੈਲਸਟੀਨ ਦੇ ਵਿੱਚ ਓਹਾਇਓ ਪੈਂਸਿਲਵੇਨੀਆ ਦੇ ਬਾਰਡਰ ਤੇ ਲਾਗੇ ਇਹ ਛੋਟਾ ਜਿਹਾ ਸ਼ਹਿਰ ਪੈਂਦਾ ਹੈ। ਇਹਨੂੰ ਲੈ ਕੇ ਅਸੀਂ ਅਪ ਟੂ ਡੇਟ ਕਵਰੇਜ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਵੱਖ-ਵੱਖ ਡਿਵੈਲਪਮੈਂਟਸ ਖਾਸ ਕਰਕੇ ਉਨ ਰੈਜ਼ੀਡੈਂਟਸ ਦੀ ਸੇਫਟੀ ਨੂੰ ਲੈ ਕੇ ਜਿਨ੍ਹਾਂ ਨੂੰ ਹੁਣ ਲੋਕਲ ਅਫੀਸ਼ੀਅਲਸ ਕਹਿ ਰਹੇ ਕਿ ਤੁਸੀਂ ਵਾਪਸ ਜਾ ਸਕਦੇ ਹੋ ਉਸ ਟੌਕਸਿਕ ਸਪਿਲ ਵਾਲੇ ਏਰੀਆ ਦੇ ਵਿੱਚ ਵਾਪਸ ਜਾ ਕੇ ਆਪ ਦੀ ਨਾਰਮਲ ਲਾਈਫ ਰਿਜ਼ੂਮ ਕਰ ਸਕਦੇ ਹੋ। ਸੋ ਹਲੇ ਕਾਫੀ ਟਾਈਮ ਹੀ ਦੱਸੂਗਾ ਕਿ ਕਿਸ ਤਰ੍ਹਾਂ ਦੇ ਲੌਂਗ ਟਰਮ ਇੰਪੈਕਟਸ ਇਸ ਸਪਿਲ ਤੋਂ ਹੁੰਦੇ ਆ, ਬਟ ਅਸੀਂ ਤੁਹਾਡੇ ਨਾਲ ਸਾਰੀ ਅਪਡੇਟਸ ਸ਼ੇਅਰ ਕਰਦੇ ਰਵਾਂਗੇ। ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ ਸਾਡੇ ਗੈਸਟ ਲਈ ਕੋਈ ਕੁਐਸਚਨਸ ਕਮੈਂਟਸ ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com aashmeeta@justbroadcasting.com। ਹੁਣ ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।